नमस्कार, हलचल में आपका स्वागत है। सबसे पहले नजर डालते हैं अपने शहर और आसपास की हलचल पर। जालंधर कमिश्नरेट पुलिस ने आतंकवादी लखवीर सिंह लंडा के 3 सहयोगियों को किया गिरफ्तार। कुल 35 आपराधिक मामलों में है संलिप्त। जंडियाला गुरु थाना के अधीन आती पुलिस चौकी गहरी मंडी की पुलिस ने 2 आरोपियों को किया गिरफ्तार। 1 देसी पिस्तौल व मैगजीन की बरामद। अमृतसर पुलिस ने एडवोकेट विनीत महाजन को अदालत में किया पेश। अदालत ने 2 दिन के जुडिशियल रिमांड पर भेजा। और अब हलचल विस्तार से। पंजाब पुलिस ने संगठित अपराध के खिलाफ अपनी चल रही कार्रवाई को तेज करते हुए और संगठित अपराध एवं उगाही कॉलों पर शून्य सहनशीलता नीति अपनाते हुए एक बड़ी सफलता हासिल की है। जालंधर कमिश्नरेट पुलिस ने कनाडा आधारित आतंकवादी लखबीर लंडा के 3 सहयोगियों को गिरफ्तार किया है। तो वहीं गिरफ्तार किए गए व्यक्तियों को विदेशी हैंडलरों द्वारा प्रतिद्वंदी गिरोह के सदस्यों को खत्म करने का काम सौंपा गया था। वे उगाही और सीमा पार हथियार मादक पदार्थों की तस्करी में शामिल थे। वहीं पकड़े गए आरोपियों के खिलाफ कुल 35 आपराधिक मामलों में संलिप्तता पाई गई है, जिनके खिलाफ उपा के तहत FIR दर्ज की गई है और उनकी फॉरवर्ड और बैकवर्ड लिंक की जांच की जा रही है। इस मौके पर पुलिस जांच अधिकारी ने कहा कि मुख्यमंत्री पंजाब भगवंत सिंह मान के दिशा निर्देशों पर पंजाब पुलिस संगठित अपराध को समाप्त करने और राज्य में शांति और सद्भाव बनाए रखने के लिए पूरी तरह से प्रतिबद्ध है। जालंधर से हलचल के लिए कैमरामैन रजनी शर्मा की रिपोर्ट। जंडियाला गुरु थाना के अधीन आती पुलिस चौकी गहरी मंडी के चौकी इंचार्ज हरजिंदर सिंह की टीम ने नजायज असले सहित 2 आरोपियों को काबू करने में सफलता हासिल की है। इस संबंध में जानकारी देते हुए SHO मुख्तियार सिंह ने बताया कि उन्हें सूचना मिली थी कि जशनप्रीत सिंह और साचन का दूसरे पक्ष के जगजीत सिंह के साथ आपसी विवाद हुआ है। इसी सूचना के आधार पर पुलिस ने नाकाबंदी के दौरान जशनप्रीत और साचन के पास से 1 देसी पिस्तौल और मैगजीन बरामद किया। उन्होंने बताया कि दोनों आरोपियों पर मामला दर्ज कर आगे की पूछताछ की जा रही है, ताकि ये पता लगाया जा सके कि वे ये नाजायज हथियार कहां से लेकर आया। गौरतलब है कि SHO मुख्तियार सिंह ने आज जंडियाला गुरु थाने का चार्ज संभाला है। इससे पहले भी वे अच्छी सेवाएं दे चुके हैं। उन्होंने कहा कि शरारती तत्वों को बख्शा नहीं जाएगा। जंडियाला गुरु से हलचल के लिए अश्विनी शर्मा की रिपोर्ट। अज साढ़े चौकीदार के SI हरजिंदर सिंह गहरी मंडी सूचना मिली सी, एक बने जशनप्रीत साजन ते दूजे बने जगजीत और इन्हां दा तकरार होया सी। जिहड़े जशनप्रीत आ इन्हां दे घर दे विच इकट्ठे हो के 4-5 मुंडे कोई लड़के वाले घर हमला करन दी तैयारी सी। जदों खबर मिली तां इन्हां ने नाकाबंदी कीती। ਨਾਕਾਬੰਦੀ ਦੇ ਜਸ਼ਨਪ੍ਰੀਤ ਆਕਾਸ਼ਦੀਪ ਜਿਹੜੇ ਮੌਕੇ ਤੇ ਗ੍ਰਿਫਤਾਰ ਕੀਤੇ ਆ ਜੀ, ਉਹਨਾਂ ਦੇ ਕੋਲੋਂ ਇੱਕ ਪਿਸਤੌਲ 30 ਹੋਰ ਨਜਾਇਜ਼ ਬਰਾਮਦ ਹੋਇਆ, ਨਾਲ ਕਾਟਰੇਜ ਤੇ ਉਹਦਾ ਮੈਗਜ਼ੀਨ। ਤੇ ਉਹਨਾਂ ਦੀ ਪੁੱਛਗਿੱਛ ਤੇ ਪਤਾ ਲੱਗਾ ਵੀ ਇਹ ਸਾਜਨ ਤੇ ਕਰਨਦੀਪ ਜਿਹੜੇ ਇਹਨਾਂ ਦੇ ਸਾਥੀ ਆ, ਉਹਨਾਂ ਨੇ ਇਹ ਲਿਆ ਸੀਗਾ। ਇਹਦੀ ਬਾਰੇ ਵੈਰੀਫਾਈ ਕਰ ਰਹੇ ਹਾਂ, ਇਹ ਪਿਸਤੌਲ ਜਿਹੜਾ ਨਜਾਇਜ਼ ਹੈ ਕਿੱਥੋਂ ਆਇਆ। ਇਹਨਾਂ ਦਾ ਪੂਜਾ ਰਿਕਾਰਡ ਕੋਈ ਪਿਛੋਕੜ ਰਿਕਾਰਡ ਅਸੀਂ ਘੋਖ ਕਰ ਰਹੇ ਹਾਂ, ਜੋ ਇੱਕ ਨਜਾਇਜ਼ ਪਿਸਤੌਲ ਲਈ ਫਿਰਦੇ ਆ। ਕੋਈ ਪਿਛੋਕੜ ਰਿਕਾਰਡ ਦੇ ਇਹਨਾਂ ਦਾ ਮੈਂ ਚੰਗਾ ਨਹੀਂ ਸਮਝਦਾ। ਬਾਕੀ ਇਹ ਵੀ ਸਾਡੇ ਸੀਨੀਅਰ ਅਫਸਰ ਦੀਆਂ ਡਾਇਰੈਕਸ਼ਨ ਤੇ ਸਰਕਾਰ ਵੱਲੋਂ ਵੀ ਜੋ ਹਦਾਇਤਾਂ ਨੇ,
ਜਿਹੜੇ ਇਹੋ ਜਿਹੇ ਮਾੜੇ ਅਨਸਰ ਨੇ, ਚਾਹੇ ਉਹ ਅਸਲਾ ਲਈ ਫਿਰਦੇ ਨੇ ਚਾਹੇ ਡਰੱਗ ਵੇਚਦੇ ਨੇ, ਬਿਲਕੁਲ ਨੀ ਬਖਸ਼ੇ ਜਾਣਗੇ ਜੀ। ਸਾਨੂੰ ਤੁਹਾਡੇ ਪਬਲਿਕ ਦੇ ਸਾਥ ਦੀ ਲੋੜ ਆ ਜੀ। ਇਹਨਾਂ ਨਾਲ ਸਖਤੀ ਨਾਲ ਨਜਿੱਠਿਆ ਜਾਏਗਾ, ਜਿਵੇਂ ਪਹਿਲਾਂ ਨਜਿੱਠਿਆ ਸੀ ਇਸ ਤਰ੍ਹਾਂ ਹੀ ਹੁਣ ਸਖਤੀ ਨਾਲ ਨਜਿੱਠਿਆ ਜਾਏਗਾ। ਨਸ਼ਾ ਇਹ ਹੁਣ ਮੈਂ ਫਿਲਹਾਲ ਅਰੈਸਟ ਪਾਈ ਆ, ਇਹਨਾਂ ਦਾ ਰਿਮਾਂਡ ਲਵਾਂਗੇ ਜੀ। ਰਿਮਾਂਡ ਦੇ ਵਿੱਚ ਇਹਨਾਂ ਦਾ ਹਰ ਤਰ੍ਹਾਂ ਦਾ ਟੈਸਟ ਕਰਾਂਗੇ, ਟੈਸਟ ਕਰਵਾਵਾਂਗੇ ਔਰ ਚੈੱਕ ਕਰਾਂਗੇ ਵੀ ਕੀ ਹੈਗਾ। ਜੇ ਨਸ਼ੇ ਦੇ ਆਦੀ ਹੋਣਗੇ ਜਾਂ ਨਸ਼ਾ ਬੀਜਦੇ ਹੋਣਗੇ ਤੇ ਉਸ ਐਂਗਲ ਤੋਂ ਇਹਨਾਂ ਦੀਆਂ ਪ੍ਰੋਪਰਟੀਆਂ ਦੀ ਜਾਂਚ ਕਰਾਂਗੇ ਵੀ ਕਿੱਥੋਂ ਬਣਾਈਆਂ ਵਾ, ਤੇ ਅਗਰ ਇਹਨਾਂ ਨੇ ਇਲੀਗਲ ਪ੍ਰੋਪਰਟੀਆਂ ਬਣਾਈਆਂ ਤਾਂ ਬਕਾਇਦਾ ਉਹ ਸੀਜ਼ ਔਰ ਫ੍ਰੀਜ਼ ਹੋਣਗੀਆਂ ਜੀ। ਅੰਮ੍ਰਿਤਸਰ ਮੇਂ ਗਤ ਦਿਨੋਂ ਕਾਂਗਰਸੀ ਨੇਤਾ ਔਰ ਐਡਵੋਕੇਟ ਵਿਨੀਤ ਮਹਾਜਨ ਪਰ ਗੋਲੀ ਚਲਨੇ ਕਾ ਮਾਮਲਾ ਸਾਹਮਣੇ ਆਇਆ ਥਾ। ਇਸ ਸੰਬੰਧ ਮੇਂ ਪੁਲਿਸ ਦੁਆਰਾ ਜਾਂਚ ਕਰ ਕਿਹਾ ਗਿਆ ਥਾ ਕਿ ਵਿਨੀਤ ਮਹਾਜਨ ਨੇ ਮੁੰਬਈ ਸੇ ਦੋ ਸ਼ੂਟਰ ਮੰਗਵਾ ਕਰ ਖੁਦ ਪਰ ਗੋਲੀ ਚਲਵਾ ਕਰ ਸੁਰੱਖਿਆ ਕਰਮਚਾਰੀ ਲੇਨੇ ਕੇ ਲੀਏ ਯੇ ਸਾਰਾ ਡਰਾਮਾ ਰਚਾ ਥਾ, ਜਿਸਕੇ ਚਲਤੇ ਪੁਲਿਸ ਦੁਆਰਾ ਐਡਵੋਕੇਟ ਵਿਨੀਤ ਮਹਾਜਨ ਕੋ ਅਦਾਲਤ ਮੇਂ ਪੇਸ਼ ਕਰ 8 ਦਿਨ ਕਾ ਰਿਮਾਂਡ ਮੰਗਾ ਗਿਆ ਥਾ। ਲੇਕਿਨ ਅਦਾਲਤ ਮੇਂ ਬਹਿਸ ਕੇ ਬਾਅਦ ਪੁਲਿਸ ਕੋ ਸਿਰਫ 2 ਦਿਨ ਕਾ ਜੁਡੀਸ਼ੀਅਲ ਰਿਮਾਂਡ ਮਿਲਾ ਹੈ। ਵਹੀਂ ਵਿਨੀਤ ਮਹਾਜਨ ਕੇ ਵਕੀਲ ਵਿਭੋਰ ਮਹਾਜਨ ਨੇ ਬਤਾਇਆ ਕਿ ਪੁਲਿਸ ਕਾ ਪਕਸ਼ ਕਮਜ਼ੋਰ ਹੋਣੇ ਕੇ ਚਲਤੇ ਉਹਨੇ ਫਿਲਹਾਲ ਰਿਮਾਂਡ ਨਹੀਂ ਮਿਲਾ ਹੈ। ਲੇਕਿਨ ਮਾਨਨੀਏ ਅਦਾਲਤ ਦੁਆਰਾ ਵਿਨੀਤ ਮਹਾਜਨ ਕੋ 2 ਦਿਨ ਕੇ ਜੁਡੀਸ਼ੀਅਲ ਰਿਮਾਂਡ ਪਰ ਭੇਜਾ ਗਿਆ ਹੈ। ਤੋ ਵਹੀਂ ਐਡਵੋਕੇਟ ਵਿਨੀਤ ਮਹਾਜਨ ਨੇ ਕਿਹਾ ਕਿ ਸਾਰੀ ਸੱਚਾਈ ਜਲਦ ਹੀ ਸਾਹਮਣੇ ਆਏਗੀ, ਫਿਲਹਾਲ ਵੀ ਬੇਗੁਨਾਹ ਹੈ। ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ। ਇਹ ਉਹਨਾਂ ਵੱਲੋਂ ਮਿਸਟਰ ਵਿਭੋਰ ਹੈ, ਸਾਡੇ ਬੜੇ ਵਧੀਆ ਇੰਟੈਲੀਜੈਂਟ ਲਾਇਰ ਨੇ, ਉਹ ਪੇਸ਼ ਹੋਏ ਨੇ ਔਰ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਹੋਇਆ, ਪੁਲਿਸ ਰਿਮਾਂਡ ਨਹੀਂ ਹੋਇਆ। ਤੇ ਰਿਮਾਂਡ ਮੰਗਿਆ ਗਿਆ ਪੁਲਿਸ ਵੱਲੋਂ ਜੀ? ਹਾਂਜੀ ਹਾਂਜੀ, ਪੁਲਿਸ ਵੱਲੋਂ ਮੰਗਿਆ ਗਿਆ ਜੀ। ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਕਰਨੀ ਸੀ। ਅੱਛਾ ਜੀ। ਪਰ ਉਹਨਾਂ ਦੇ ਤੱਥ ਇਹੋ ਜਿਹੇ ਸੀਗੇ ਕਿ ਕੋਰਟ ਨੇ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ 'ਚ ਭੇਜਿਆ 2 ਦਿਨ ਵਾਸਤੇ। ਸ਼੍ਰੀ ਵਿਨੀਤ ਮਹਾਜਨ ਜੀ ਨੂੰ ਉਸ ਮੁਕੱਦਮੇ ਵਿੱਚ ਪੇਸ਼ ਕੀਤਾ ਗਿਆ ਸੀਗਾ ਪੁਲਿਸ ਦੁਆਰਾ ਗ੍ਰਿਫਤਾਰ ਕਰਕੇ, ਅਤੇ ਪੁਲਿਸ ਵੱਲੋਂ 8 ਦਿਨ ਦਾ ਪੁਲਿਸ ਰਿਮਾਂਡ ਮੰਗਿਆ ਗਿਆ ਸੀਗਾ। ਅਤੇ ਮੈਡਮ ਵੈਸ਼ਨਵੀ ਸਿੱਕਾ ਡਿਊਟੀ ਮੈਜਿਸਟਰੇਟ ਦੇ ਕੋਲ ਰਿਮਾਂਡ ਪੇਸ਼ ਹੋਇਆ ਸੀਗਾ ਅਤੇ ਦੌਰਾਨੇ ਬਹਿਸ ਇਹ ਚੀਜ਼ ਸਾਹਮਣੇ ਆਈ ਸੀਗੀ ਕਿ ਇੱਕ ਦੋਸ਼ੀ ਗ੍ਰਿਫਤਾਰ ਹੋ ਚੁੱਕਿਆ ਜਿਹਨੇ ਗਨ ਸ਼ਾਟਸ ਕੀਤੇ ਸੀਗੇ ਅਤੇ ਦੂਜੇ ਦੋਸ਼ੀ ਨੂੰ ਗ੍ਰਿਫਤਾਰ ਕਰਨਾ ਜਿਹਦੇ ਕੋਲ ਗਨ ਹੈਗੀ ਹੈ। ਸਾਡਾ ਲਾਈਨ ਆਫ ਆਰਗੂਮੈਂਟ ਇਹ ਸੀਗਾ ਕਿ ਜੇ ਵਿਨੀਤ ਮਹਾਜਨ ਜੀ ਨੇ ਕੋਈ ਇਹੋ ਜਿਹੀ ਕੰਪਲੇਂਟ ਪੁਲਿਸ ਆਫਿਸਰ ਦੇ ਖਿਲਾਫ ਮੂਵ ਕੀਤੀ ਹੈ, ਉਹਨਾਂ ਨੂੰ ਇਸ ਚੀਜ਼ ਵਾਸਤੇ ਦੋਸ਼ੀ ਨਾਮਜ਼ਦ ਕਰਕੇ ਇੱਕ ਉਲਟਾ ਕੇਸ ਉਹਨਾਂ ਪਰ ਪਾ ਕੇ ਸਿਰਫ ਇਸ ਚੀਜ਼ ਵਾਸਤੇ ਪੁਲਿਸ ਰਿਮਾਂਡ ਮੰਗਣਾ ਕਿ ਆਪਾਂ ਉਹ ਗਨ ਇਹਨਾਂ ਕੋਲੋਂ ਰਿਕਵਰ ਕਰਵਾਉਣੀ ਹੈ। ਸੋ ਜੁਡੀ ਮੈਜਿਸਟਰੇਟ ਸਾਹਿਬ ਨੇ ਇਹਨਾਂ ਦੀ ਪੁਲਿਸ ਵਾਲਿਆਂ ਦੀ ਐਪਲੀਕੇਸ਼ਨ ਨੂੰ ਡਿਕਲਾਈਨ ਕਰਦੇ ਹੋਇਆ ਮੈਟਰ ਨੂੰ ਜੁਡੀਸ਼ੀਅਲ ਰਿਮਾਂਡ ਵਿੱਚ ਭੇਜ ਦਿੱਤਾ। ਕਿੰਨੀ ਕੁ ਸੱਚਾਈ ਹੈ ਜੇ ਕਿ ਜਿਹੜੀ ਗਨ ਸ਼ੋਟ ਹੈ ਇਹਨਾਂ ਕੋ ਜਾਣ ਬੁੱਝ ਕੇ ਕਰਵਾਈ ਗਈ? ਸਰ ਐਜ਼ ਆਫ ਨਾਓ ਪੁਲਿਸ ਆਪਣਾ ਮੈਟਰ ਇਨਵੈਸਟੀਗੇਟ ਕਰਦੀ ਪਈ ਹੈ। ਮੈਂ ਬੀਂਗ ਅ ਡਿਫੈਂਸ ਲਾਇਰ ਉਹਦੇ ਪਰ ਕੋਈ ਟਿੱਪਣੀ ਕਰਨਾ ਮੈਂ ਜ਼ਰੂਰੀ ਨਹੀਂ ਸਮਝਦਾ। ਸ਼ਹੀਦੀ ਕੇ ਸਰਤਾਜ ਔਰ ਸਿੱਖੋ ਕੇ ਪੰਜਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ ਕਾ ਸ਼ਹੀਦੀ ਪਰਵ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਮੇਂ ਬੜੀ ਸ਼ਰਧਾ ਭਾਵ ਸੇ ਮਨਾਇਆ ਗਿਆ। ਇਸ ਮੌਕੇ ਪਰ ਬੜੀ ਸੰਖਿਆ ਮੇਂ ਸੰਗਤੋਂ ਨੇ ਗੁਰੂਦੁਆਰਾ ਸਾਹਿਬ ਮੇਂ ਨਤਮਸਤਕ ਹੋਕਰ ਆਸ਼ੀਰਵਾਦ ਪ੍ਰਾਪਤ ਕੀਆ। ਇਸ ਮੌਕੇ ਪਰ ਸ਼੍ਰੋਮਣੀ ਕਮੇਟੀ ਕੀ ਔਰ ਸੇ ਠੰਡੇ ਮਿੱਠੇ ਜਲ ਕੀ ਛਬੀ ਲਗਾਈ ਗਈ। ਤੋ ਵੀ ਸੰਗਤੋਂ ਨੇ ਪਵਿੱਤਰ ਸਰੋਵਰ ਮੇਂ ਸਨਾਨ ਕਰ ਗੁਰੂ ਮਹਾਰਾਜ ਜੀ ਕਾ ਆਸ਼ੀਰਵਾਦ ਪ੍ਰਾਪਤ ਕੀਆ ਔਰ ਗੁਰਬਾਣੀ ਕਾ ਸ਼੍ਰਵਨ ਵੀ ਕੀਆ। ਇਸ ਅਵਸਰ ਪਰ ਸ਼੍ਰੀ ਦਰਬਾਰ ਸਾਹਿਬ ਮੇਂ ਹਜੂਰੀ ਰਾਗੀਓ ਕੀ ਔਰ ਸੇ ਕੀਰਤਨ ਕੀਆ ਗਿਆ। ਇਸ ਅਵਸਰ ਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘੁਵੀਰ ਸਿੰਘ ਨੇ ਸੰਗਤੋਂ ਕੋ ਸੰਦੇਸ਼ ਦਿੰਦੇ ਹੋਏ ਕਿਹਾ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਦਿਖਾਏ ਗਏ ਮਾਰਗ ਪਰ ਚੱਲਣੇ ਕੀ ਜ਼ਰੂਰਤ ਹੈ। ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਖਾਲਸਾ, ਸਾਧ ਸੰਗਤ ਜੀਓ, ਅੱਜ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਿਤ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਰਚਣਹਾਰੇ 5ਵੇਂ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ
ਸ਼ਹੀਦੀ ਗੁਰਪੁਰਬ ਹੈ। ਸਤਿਗੁਰੂ ਜੀ ਜਦ ਤੱਤੀ ਲੋਹ 'ਤੇ ਬੈਠੇ ਸਨ ਅਤੇ ਸਾਈਂ ਮੀਆਂ ਮੀਰ ਜੀ ਸਤਿਗੁਰਾਂ ਨੂੰ ਮਿਲਣ ਵਾਸਤੇ ਗਏ, ਦੇਖ ਕੇ ਚੀਖਾਂ ਮਾਰਨ ਲੱਗੇ, ਸਤਿਗੁਰਾਂ ਦੇ ਸਨਮੁੱਖ ਹੱਥ ਜੋੜ ਖੜ੍ਹੇ ਹੋ ਕੇ ਬੇਨਤੀ ਕਰਨ ਲੱਗੇ, ਸਤਿਗੁਰੂ ਅਤੇ ਕੀ ਭਾਣੇ ਵਰਤਾ ਰਹੇ ਹੋ। ਅਤੇ ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ ਕਿ ਚਾਰ ਤਰਫੋਂ ਅੱਗ ਵਰਸੇ ਸੇਖ ਸੀਤ ਤਨ ਸਾੜਦਾ, ਛਾਲੇ ਛਾਲੇ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ, ਸਾਈਂ ਮੀਆਂ ਮੀਰ ਡਿੱਠਾ ਹਾਲ ਆ ਜਦ ਯਾਰ ਦਾ, ਉਹ ਹੋ ਵਿਆਕੁਲ ਰੋ ਪਿਆ ਚੀਖਾਂ 'ਤੇ ਤਾਂ ਹੀ ਮਾਰਦਾ, ਅੱਗੋਂ ਕਿਹਾ ਸਤਿਗੁਰਾਂ ਸੁਣੋ ਮੀਆਂ, ਛੋੜੋ ਪ੍ਰੀਤੀ ਚਾਮਸੇ, ਕਿਆ ਹੁਆ ਤਨ ਸੜ ਰਿਹਾ, ਹਮ ਸ਼ਾਂਤ ਹੈ ਹਰ ਨਾਮ ਸੇ, ਜੇਠ ਦਾ ਮਹੀਨਾ ਤੱਤਾ, ਜਹਾਂਗੀਰ ਤੱਤਾ, ਚੰਦੂ ਤੱਤਾ, ਪਾਣੀ ਤੱਤਾ, ਲੋਹ ਤੱਤੀ, ਅੱਗ ਤੱਤੀ, ਰੇਤ ਤੱਤੀ, ਸਾਰੇ ਹੀ ਉਸ ਵਕਤ ਉੱਥੇ ਤੱਤੇ ਸਨ। ਇਹਨਾਂ ਸਾਰੇ ਤੱਤਿਆਂ ਦੇ ਵਿੱਚ ਠੰਡੇ ਸਨ ਤਾਂ ਕੇਵਲ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਤੱਤੀ ਲੋਹ 'ਤੇ ਬਹਿ ਕੇ ਇਹ ਸ਼ਬਦ ਗਾਇਆ ਕਿ ਤੇਰਾ ਕੀ ਆ ਮਿੱਠਾ ਲੱਗਾ, ਹਰ ਨਾਮ ਪਦਾਰਥ ਨਾਨਕ ਮੰਗੈ। ਖਾਲਸਾ ਜੀ, ਅੱਜ ਸਤਿਗੁਰਾਂ ਦਾ ਸ਼ਹੀਦੀ ਗੁਰਪੁਰਬ ਹੈ, ਆਓ ਅੱਜ ਸਤਿਗੁਰਾਂ ਦੇ ਪਾਵਨ ਚਰਨਾਂ 'ਤੇ ਸੀਸ ਝੁਕਾ ਕੇ ਸਤਿਗੁਰਾਂ ਦੀ ਉਸ ਮਹਾਨ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਕਰੀਏ, ਸ਼ਰਧਾ ਸਤਿਕਾਰ ਭੇਟ ਕਰੀਏ ਔਰ ਸਤਿਗੁਰਾਂ ਦੀ ਪਾਵਨ ਬਾਣੀ ਪੜ੍ਹ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 13 ਫਰਵਰੀ 2024 ਕੋ ਦਿੱਲੀ ਕੇ ਲਈ ਕੂਚ ਕਰ ਰਹੇ ਕਿਸਾਨੋ ਕੋ ਕੇਂਦਰ ਸਰਕਾਰ ਦੁਆਰਾ ਹਰਿਆਣਾ ਕੇ ਬਾਰਡਰ ਪਰ ਰੋਕ ਦਿਆ ਗਿਆ ਥਾ, ਜਿਸਕੇ ਬਾਅਦ ਅਬ ਸ਼ੰਭੂ ਖਨੂਰੀ ਬਾਰਡਰ ਸਹਿਤ ਅਲੱਗ ਅਲੱਗ ਬਾਰਡਰੋਂ ਪਰ ਕਿਸਾਨੀ ਮੋਰਚੇ ਲਗਾਤਾਰ ਜਾਰੀ ਹੈ, ਜਿਸਮੇ ਭਾਗ ਲੈਣ ਕੇ ਲਈ ਸਮੇਂ ਸਮੇਂ ਪਰ ਕਿਸਾਨੋ ਕੇ ਜੱਥੇ ਅਲੱਗ ਅਲੱਗ ਜ਼ਿਲ੍ਹੋ ਸੇ ਰਵਾਨਾ ਹੋ ਰਹੇ ਹੈ ਔਰ ਵਾਪਸ ਵੀ ਆ ਰਹੇ ਹੈ। ਇਸੀ ਕੜੀ ਕੇ ਤਹਿਤ ਅੰਮ੍ਰਿਤਸਰ ਦੇਹਾਤ ਕੇ ਅਧੀਨ ਅਤੇ ਗਾਓ ਜੰਡਿਆਲਾ ਬੁਰੂ ਕੀ ਦਾਨਾ ਮੰਡੀ ਸੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਕਾ ਜੱਥਾ ਵਰਿਸ਼ਠ ਕਿਸਾਨ ਨੇਤਾ ਜਰਮਨਜੀਤ ਸਿੰਘ ਬੰਡਾਲਾ ਕੀ ਅਗਵਾਈ ਮੇਂ ਸ਼ੰਭੂ ਬਾਰਡਰ ਕੇ ਲਈ ਰਵਾਨਾ ਹੋਆ। ਇਸ ਦੌਰਾਨ ਪੱਤਰਕਾਰੋਂ ਸੇ ਬਾਤਚੀਤ ਕਰਤੇ ਹੋਏ ਕਿਸਾਨ ਨੇਤਾ ਜਰਮਨਜੀਤ ਸਿੰਘ ਬੰਡਾਲਾ ਨੇ ਕਿਹਾ ਕਿ ਕਿਸਾਨ ਆਪਣੀ ਅਲੱਗ ਅਲੱਗ ਮੰਗੋ ਕੋ ਲੇਕਰ ਬਾਰਡਰੋਂ ਪਰ ਡਟੇ ਹੋਏ ਹੈ। ਜਬ ਤੱਕ MSP ਗਾਰੰਟੀ ਕਾਨੂੰਨ, ਕਿਸਾਨੋ ਕੀ ਕਰਜ਼ਾ ਮਾਫ਼ੀ, ਲਖੀਮਪੁਰ ਖੀਰੀ ਕਾ ਇਨਸਾਫ ਸਹਿਤ ਅਨਿਯ ਕਿਸਾਨੀ ਮੰਗੋ ਕੋ ਜਬ ਤੱਕ ਕੇਂਦਰ ਸਰਕਾਰ ਮਾਨ ਨਹੀਂ ਲੇਤੀ, ਤਬ ਤੱਕ ਕਿਸਾਨੋ ਦੁਆਰਾ ਇਹ ਸੰਘਰਸ਼ ਜਾਰੀ ਰਹੇਗਾ। ਜੰਡਿਆਲਾ ਗੁਰੂ ਸੇ ਹਲਚਲ ਕੇ ਲਈ ਅਸ਼ਵਨੀ ਸ਼ਰਮਾ ਕੀ ਰਿਪੋਰਟ। ਅੱਜ ਜੀ ਜਿਹੜਾ ਜਥਾ ਜਾ ਰਿਹਾ ਵਾ ਸ਼ੰਭੂ ਬਾਰਡਰ ਦੇ ਉੱਤੇ, ਜੋ 13 ਫਰਵਰੀ ਨੂੰ ਮੋਰਚੇ ਲੱਗੇ ਸੀਗੇ ਕੇਂਦਰ ਸਰਕਾਰ ਦੇ ਖਿਲਾਫ, ਜੋ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਦਿੱਲੀ ਚੱਲੋ ਦਾ ਨਾਰਾ ਸੀ, ਪਰ ਸਰਕਾਰ ਨੇ ਨਹੀਂ ਜਾਣ ਦਿੱਤਾ ਤੇ ਕਿਸਾਨ ਤੇ ਮਜ਼ਦੂਰ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਆ ਤੇ ਉਹਦੇ ਵਿੱਚ ਸ਼ਾਮਲ ਹੋਣ ਦੇ ਵਾਸਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ ਬੱਸਾਂ ਰਾਹੀਂ ਬੰਦੇ ਆਪਣੇ ਕਿਸਾਨ ਜਾ ਰਹੇ ਆ, ਗੱਡੀਆਂ ਰਾਹੀਂ ਜਾ ਰਹੇ, ਬਹੁਤ ਵੱਡਾ ਹਿੱਸਾ ਰੇਲ ਰਾਹੀਂ ਮੋਰਚੇ ਵਿੱਚ ਹਾਜ਼ਰੀ ਪਾ ਰਿਹਾ ਵਾ। ਤੇ ਇਹ ਮੋਰਚਾ ਜਿਹੜਾ ਵਾ, ਜਿੰਨਾ ਚਿਰ ਤੱਕ ਕਿਸਾਨਾਂ ਦੇ ਮੇਰੇ ਮਸਲੇ ਹੱਲ ਨਹੀਂ ਹੁੰਦੇ, ਉਹਨਾਂ ਚਿਰ ਤੱਕ ਕਿਸਾਨਾਂ ਦੇ ਇੱਦਾਂ ਜਥੇ ਜਿਹੜੇ ਚੱਲਦੇ ਰਹਿਣੇ ਆ, ਜਾਂਦੇ ਰਹਿਣੇ ਆ, ਕਿਉਂਕਿ ਸਰਕਾਰ ਨੇ ਅੜੀ ਫੜੀ ਕੇ ਦੇਸ਼ ਦੇ ਕਿਸਾਨ ਨੂੰ ਦਿੱਲੀ ਨਹੀਂ ਜਾਣ ਦੇਣਾ, ਜਦੋਂ ਕਿ ਦਿੱਲੀ ਸਾਡੀ ਰਾਜਧਾਨੀ ਆ, ਕਿਸਾਨ ਇਹ ਦੇਸ਼ ਦਾ ਹਿੱਸਾ ਵਾ, ਇਸ ਦੇਸ਼ ਨੂੰ ਭੁੱਖਮਰ ਦੇ ਵਿੱਚੋਂ ਕਿਸਾਨ ਨੇ ਕੱਢਿਆ ਵਾ, ਅੱਜ ਇੰਨਾ ਕੁ ਅਨਾਜ ਦੇਸ਼ ਦਾ ਕਿਸਾਨ ਜਿਹੜਾ ਉਗਾ ਰਿਹਾ ਵਾ, ਦੇਸ਼ ਨੂੰ ਇੰਪੋਰਟ ਕਰਨ ਦੀ ਜ਼ਰੂਰਤ ਨਹੀਂ ਹੈਗੀ। ਜੇ ਸਿਹਰਾ ਜਾਂਦਾ, ਦੇਸ਼ ਆਤਮ ਨਿਰਭਰ ਬਣਿਆ ਤੇ ਕਿਸਾਨ ਦੀ ਵਜ੍ਹਾ ਕਰਕੇ ਬਣਿਆ ਵਾ,
ਪਰ ਦੇਸ਼ ਦੇ ਕਿਸਾਨ ਨੂੰ ਦਿੱਲੀ ਦੇ ਵਿੱਚ ਆਪਣੀਆਂ ਮੰਗਾਂ ਰੱਖਣ ਦੇ ਵਾਸਤੇ ਰੋਕਿਆ ਗਿਆ ਵਾ। ਰਾਹ ਵਿੱਚ ਬੈਰੀਕੇਡ ਕੀਤੀ ਗਈ ਆ, ਕਿੱਲ ਕੱਢੇ ਗਏ ਆ, ਤੇ ਮੋਰਚੇ ਸ਼ੰਭੂ, ਖਨੌਰੀ, ਡਬਲੀ ਤੇ ਰਾਜਸਥਾਨ ਦੇ ਵਿੱਚ ਚੌਵਾਂ ਥਾਵਾਂ ਦੇ ਮੋਰਚੇ ਚੱਲ ਰਹੇ ਆ। ਉਹਨਾਂ ਮੋਰਚਿਆਂ ਦੇ ਦੇਸ਼ ਦਾ ਕਿਸਾਨ ਤੇ ਮਜ਼ਦੂਰ ਹਾਜ਼ਰ ਹੋ ਰਿਹਾ ਵਾ, ਤੇ ਉਹਨਾਂ ਚਿਰ ਤੱਕ ਜਥੇ ਜਾਂਦੇ ਰਹਿਣੇ ਜਿੰਨਾ ਚਿਰ ਤੱਕ MSP ਦੇ ਗਰੰਟੀ ਦਾ ਕਾਨੂੰਨ ਨਹੀਂ ਬਣ ਜਾਂਦਾ। ਇਦੋਂ ਗਾਂ ਡਾਕਟਰ ਸਵਾਮੀ ਨੇ ਸਿਫਾਰਿਸ਼ ਨੂੰ ਲਾਗੂ ਨਹੀਂ ਕੇਂਦਰ ਸਰਕਾਰ ਕਰਦੀ। ਦੇਸ਼ ਦੇ ਕਿਸਾਨ ਤੇ ਮਜ਼ਦੂਰ ਦਾ ਸਮੁੱਚਾ ਕਰਜ਼ਾ ਜਿੱਦਾਂ ਕਾਰਪੋਰੇਟਾਂ ਦਾ ਨਾ 16 ਲੱਖ ਕਰੋੜ ਪਿਛਲੇ 9 ਸਾਲਾਂ ਦੇ ਵਿੱਚ ਮਾਫ ਕੀਤਾ ਵਾ, ਖਤਮ ਕੀਤਾ, ਉਸੇ ਤਰਜ ਦੇ ਦੇਸ਼ ਦੇ ਕਿਸਾਨ ਤੇ ਮਜ਼ਦੂਰ ਦਾ ਕਰਜ਼ਾ ਖਤਮ ਕਰਵਾਉਣਾ ਚਾਹੁੰਦੇ ਹਾਂ, ਮੰਗ ਆ ਸਾਡੀ। ਤੇ ਕਿਸਾਨ ਨੂੰ ਜੋ ਪੋਲਿਊਸ਼ਨ ਐਕਟ ਉਹਦੇ ਵਿੱਚੋਂ ਬਾਹਰ ਕੱਢਿਆ ਜਾਵੇ, ਕਿਸਾਨੀ ਨੂੰ ਬਾਹਰ ਕੱਢਿਆ ਜਾਵੇ। ਉਸ ਐਕਟ ਦੇ ਤਹਿਤ ਅੱਜ ਸਾਡੇ ਪਰਚੇ ਦਰਜ ਹੋ ਰਹੇ ਆ, ਰੈਡ ਐਂਟਰੀਆਂ ਹੋ ਰਹੀਆਂ, ਜੁਰਮਾਨੇ ਕੀਤੇ ਜਾ ਰਹੇ ਆ। ਇਦੋਂ ਗਾਂ ਬਿੱਲੀ ਸੋਧ ਬਿੱਲ 223 ਸਾਡੀ ਮੰਗ ਆ ਵਾਪਸ ਲਵੇ ਭਾਰਤ ਸਰਕਾਰ, ਇਹਨਾਂ ਦੇਸ਼ ਦੇ ਕਿਸਾਨ ਤੇ ਮਜ਼ਦੂਰ ਦੇ ਸਿਰ ਜੋ ਪਰਚੇ ਦਰਜ ਕੀਤੇ ਆ ਉਹਨਾਂ ਨੂੰ ਰੱਦ ਕੀਤਾ ਜਾਵੇ, ਤੇ ਨਾਲ ਤਮਾਮ ਮਸਲੇ ਆ ਜਿਹੜੇ ਜਿਹਨਾਂ ਨੂੰ ਲੈ ਕੇ ਮੋਰਚੇ ਚੱਲ ਰਹੇ ਆ ਉਹਦੇ ਵਿੱਚ ਅੱਜ ਜਥਾ ਜਿਹੜਾ ਜੀ ਜਾ ਰਿਹਾ। ਤੀਸਰੀ ਵਾਲੇ ਪ੍ਰਧਾਨ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸਹੁੰ ਚੁੱਕ ਲਈ ਕੱਲ, ਉਹਨੂੰ ਕਿਸ ਤਰ੍ਹਾਂ? ਹਾਂ, ਇਹ ਦੇਸ਼ ਦੇ ਲੋਕਾਂ ਦਾ ਫੈਸਲਾ। ਪ੍ਰਧਾਨ ਮੰਤਰੀ ਜੀ ਕਹਿੰਦੇ ਸੀ ਵੀ ਆਲੋਕੀ ਬਾਰ 400 ਤੋਂ ਪਾਰ, ਇਹ ਨਾਰਾ ਸੀ, ਪਰ ਪਹਿਲੀ ਵਾਰ ਹੋਇਆ ਦੇਸ਼ ਦੇ ਇਤਿਹਾਸ ਇੱਕ ਪਾਸੇ ਚੋਣਾਂ ਹੋ ਰਹੀਆਂ, ਦੂਜੇ ਪਾਸੇ ਮੋਰਚਾ ਲੱਗਾ ਵਾ। ਜੇ ਪ੍ਰਧਾਨ ਮੰਤਰੀ ਜੀ ਭਾਜਪਾ ਨੂੰ 240 ਦੇ ਉੱਤੇ ਸਬਰ ਕਰਨਾ ਪੈ ਗਿਆ ਤੇ ਇਹਦੇ ਵਾਸਤੇ ਲਾ ਲਓ ਵੀ ਬਹੁਤ ਵੱਡਾ ਸਿਹਰਾ ਵਾ ਕਿਸਾਨਾਂ ਦਾ ਵਾ। ਕਿਸਾਨ ਅੰਦੋਲਨ ਦੇ ਵਿੱਚ ਐਤਕੀ ਪਹਿਲੀ ਵਾਰ ਜਿਹੜੀਆਂ ਚੋਣਾਂ ਆਈਆਂ ਵਾ ਕਿਸਾਨਾਂ ਦੇ ਮੁੱਦਿਆਂ ਦੇ ਉੱਤੇ ਆਈਆਂ ਵਾ। ਜਿੰਨੇ ਵੀ ਲੀਡਰ ਸੀਗੇ ਓਪੋਜੀਸ਼ਨ ਦੇ ਉਹਨਾਂ ਨੂੰ ਬੋਲਣਾ ਪਿਆ, MSP ਉੱਤੇ ਰਾਹੁਲ ਗਾਂਧੀ ਜੀ ਬੋਲੇ ਆ, ਕਰਜ਼ੇ ਉੱਤੇ ਬੋਲਣਾ ਪੈ ਗਿਆ, ਸਵਾਮੀਨਾਥਨ ਕਮੀ ਦੇ ਪੋਰਟ ਤੇ ਬੋਲਣਾ ਪੈ ਗਿਆ ਜੇ ਇੱਕ ਸਰਕਾਰਾਂ ਸਾਡੀਆਂ ਬਣੀਆਂ ਨੇ ਲਾਗੂ ਕਰਾਂਗੇ। ਹਾਂ, ਪਹਿਲਾਂ ਮੋਦੀ ਸਰਕਾਰ ਸੀ ਤੇ ਐਤਕੀ NDA ਦੀ ਸਰਕਾਰ, ਵਿਸਾਖੀਆਂ ਦੀ ਮੋਦੀ ਨੂੰ ਲੋੜ ਪੈ ਗਈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਜਿਹੜੀ ਮਰਜ਼ੀ ਆਉਂਦੀ ਤੇ ਸਾਡਾ ਪਹਿਲਾਂ ਵੀ ਮੰਨਣਾ ਸੀ, ਸਾਨੂੰ ਲੜਨਾ ਪੈਣਾ ਵਾ ਸੰਘਰਸ਼ ਤੋਂ ਬਗੈਰ, ਚਾਹੇ NDA ਤੇ ਚਾਹੇ ਇੰਡੀਆ ਅਲਾਇੰਸ, ਉਹਨਾਂ ਦੀ ਸਰਕਾਰ ਨੇ ਸਾਨੂੰ ਸੌਖਾ ਸਖਾਲਾ ਕੁਝ ਨਹੀਂ ਮਿਲਣਾ, ਸਾਨੂੰ ਤਾਂ ਬਾਈ ਸੰਘਰਸ਼ ਹੀ ਕਰਨਾ ਪੈਣਾ ਤੇ ਸੰਘਰਸ਼ ਤੇ ਅਸੀਂ ਟੇਕ ਰੱਖੀ ਤੇ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਨਹੀਂ ਡਟੇ। ਕਾਂਸਟੇਬਲ ਕੁਲਵਿੰਦਰ ਕੌਰ ਨੇ ਜਿਹੜਾ ਥੱਪੜ ਮਾਰਿਆ ਕੰਗਣਾ ਤੇ ਜਿਹੜੀ ਗਿੱਦੜਪਾਹਾ ਤੋਂ ਚੋਣ ਜਿਹੜੀ ਜਿਮਣੀ ਚੋਣ ਆ ਉਹਦੇ ਵਿੱਚ ਕਹਿੰਦੇ ਆ ਵੀ ਜਿਮਣੀ ਚੋਣ ਜਿਹੜੀ ਲੜੀ ਜਾ ਸਕਦੀ ਕੁਲਵਿੰਦਰ ਕੌਰ ਵੱਲੋਂ, ਉਹਨੂੰ ਕਿਸ ਤਰ੍ਹਾਂ ਵੇਖਦੇ? ਮੈਨੂੰ ਨਹੀਂ ਇਹਦੇ ਬਾਰੇ ਪਤਾ ਜੀ ਵੀ ਆਪਣੇ ਕੁਲਵਿੰਦਰ ਕੌਰ ਜੀ ਗਿੱਦੜਬਾਹਾ ਦੇ ਉੱਤੋਂ ਜਿਮਣੀ ਚੋਣ ਲੜ ਰਹੇ ਆ, ਲੜ ਰਹੇ ਆ ਤੇ ਕਿਸਾਨ ਜਥੇਬੰਦੀ ਸਾਥ ਦੇਊਗੀ ਕਿਸ ਤਰ੍ਹਾਂ? ਨਹੀਂ ਕਹਿੰਦੇ ਤੇ ਲੋਕ ਪ੍ਰਬੰਧ ਸਾਡੀਆਂ ਸਮੱਸਿਆਵਾਂ ਦਾ ਹੱਲ ਨਹੀਂ ਆ, ਸਾਡਾ ਜੋ ਮੰਨਣਾ ਵਾ ਏਕਾ ਤੇ ਸੰਘਰਸ਼ ਹੱਲ ਵੀ ਤੇ ਹਥਿਆਰ ਵੀ। ਜੇ ਕੰਗਣਾ ਰਣੌਤ ਦੇ ਥੱਪੜ ਵੱਜਾ ਤੇ ਸਾਨੂੰ ਵੇਖਣਾ ਪਊ ਵੱਜਾ ਕਿਉਂ ਆ, ਇਕੱਲੀ ਕੰਗਣਾ ਰਣੌਤ ਤੇ ਉਸ ਲਾ ਲਓ ਆਪਣੇ ਜਿਹੜੀ ਆਪਣੇ ਏਅਰਵੇ ਲਾਈਨ ਸੀ ਉਹਦੇ ਵਿੱਚ ਇਕੱਲੀ ਤਾਂ ਹੈ ਨਹੀਂ, ਹੋਰ ਵੀ ਮੁਸਾਫਰ ਸਨ, ਪਰ ਇਹਦੇ ਹੀ ਕਿਉਂ ਥੱਪੜ ਵੱਜਾ ਇਹ ਵੀ ਸਾਨੂੰ ਵੇਖਣਾ ਪਊਗਾ। ਤੇ ਨਾਲ ਦੂਸਰਾ ਪੱਖ ਜਦੋਂ ਵੀ ਕਿਹਦੇ ਭਾਵਨਾ ਉਹਨਾਂ ਨੇ ਖਿਲਵਾੜ ਕਰਦੇ ਆ ਤੇ ਭਾਈ ਉਦੋਂ ਲੋਕਾਂ ਦੀਆਂ ਜੋ ਭਾਵਨਾ ਦਾ ਆਜ਼ਾਦ ਹੁੰਦਾ ਵਾ। ਸੋ ਜੋ ਵੀ ਹੋਇਆ ਵਾ ਇਹ ਜਾਂਚ ਦਾ ਵਿਸ਼ਾ ਵਾ, ਇਹ ਥੱਪੜ ਵੱਜਾ ਵੀ ਆ ਕੇ ਨਹੀਂ ਵੱਜਾ, ਕਿਉਂਕਿ ਥੱਪੜ ਵੱਜਦਾ ਤਾਂ ਵਿਖਾ ਨਹੀਂ ਰਿਹਾ ਮੀਡੀਆ, ਇਹੀ ਆ ਜੀ ਥੱਪੜ ਵੱਜਾ ਥੱਪੜ ਵੱਜਾ ਵਾ। ਸੋ ਇੱਥੇ ਜਾਂਚ ਹੋਣੀ ਚਾਹੀਦੀ। ਜੇ ਕੰਗਣਾ ਰਣੌਤ ਜੀ ਇੱਕ ਪੰਜਾਬੀ ਭਾਈਚਾਰੇ ਨੂੰ ਬਦਨਾਮ ਕਰ ਰਿਹਾ ਕਿ ਇਹ ਖਾਲਿਸਤਾਨੀ ਆ, ਇਹ ਅੱਤਵਾਦੀ ਆ,
ਇਹਦਾ ਵੀ ਸਰਕਾਰ ਨੂੰ ਏਜੰਸੀ ਨੂੰ ਸੰਗਿਆਨ ਲੈਣਾ ਚਾਹੀਦਾ, ਉਹਦੇ ਉੱਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਪ੍ਰਧਾਨ ਮੰਤਰੀ ਜੀ ਨੇ ਅੱਜ 17ਵੀਂ ਕਿਸ਼ਤ ਜਾਰੀ ਕਰ ਦਿੱਤੀ ਹੈ, 20 ਕਰੋੜ ਰੁਪਈਆ ਜਿਹੜਾ ਵਾ ਕਿਸਾਨਾਂ ਦੇ ਹੱਕ ਤੇ ਪਹਿਲਾ ਫੈਸਲਾ ਲਿਆ। ਮੈਂ ਕਹਿੰਦਾ ਜੀ 20 ਕਰੋੜ ਨਾਲ ਸਾਡੇ ਸਮੱਸਿਆਵਾਂ ਦਾ ਹੱਲ ਨਹੀਂਗਾ, ਸਾਨੂੰ ਫਸਲਾਂ ਦੇ ਵਾਜਬ ਰੇਟ ਦੇ ਦਿਓ। ਇਹ ਦੇਸ਼ ਦੇ ਕਿਸਾਨ ਨੂੰ ਪੈਰਾਂ ਸਿਰ ਕਰਨਾ ਵਾ, MSP ਦੇ ਗਰੰਟੀ ਦਾ ਕਾਨੂੰਨ ਲਿਆ ਨਾ ਮੋਦੀ ਜੀ, ਸੋ ਲਗਾਉਣਾ ਵਾ ਇਹ। ਦੂਜੇ ਪਾਸੇ ਮਿੱਤਰਾਂ ਦਾ 16 ਲੱਖ ਕਰੋੜ ਰੁਪਈਆ ਇਹਨਾਂ ਮਾਫ਼ ਕੀਤਾ ਵਾ, ਖਤਮ ਕੀਤਾ। ਉਹਦੇ ਸਾਹਮਣੇ ਕੇਬਲ ਤੇ ਕੇ 20,000 ਕਰੋੜ ਰੁਪਈਆ, ਇਹ ਕਹਿ ਲਈਏ ਵੀ ਊਠ ਦੇ ਮੂੰਹ 'ਚ ਜੀਰਾ ਦੇਣ ਵਾਲੀ ਗੱਲ ਆ, ਇਹਨਾਂ ਸਾਡੀਆਂ ਸਮੱਸਿਆਵਾਂ ਦਾ ਹੱਲ ਨਹੀਂ। ਜੇ ਮੋਦੀ ਜੀ ਵਾਕਿਆ ਹੀ ਕਿਸਾਨਾਂ ਦੇ ਮਸਲੇ ਦਾ ਹੱਲ ਕਰਨਾ ਚਾਹੁੰਦੇ ਆ, ਕਿਸਾਨੀ ਸੰਕਟ ਨੂੰ ਖਤਮ ਕਰਨਾ ਚਾਹੁੰਦੇ ਆ, ਤੇ ਮੋਦੀ ਜੀ ਨੂੰ ਤੁਰੰਤ ਜਿਹੜਾ ਪ੍ਰਭਾਵ ਦੇ ਨਾਲ MSP ਦੇ ਗਰੰਟੀ ਦਾ ਕਾਨੂੰਨ ਜਿਹੜਾ ਬਣਾਉਣਾ ਚਾਹੀਦਾ ਵਾ, ਡਾਕਟਰ ਸਵਾਮੀਨਾਥਨ ਕਮਿਸ਼ਨ ਰਿਪੋਰਟ ਨੂੰ ਲਾਗੂ ਕਰਨਾ ਚਾਹੀਦਾ, ਤੇ ਜਿੱਦਾਂ ਕਾਰਪੋਰੇਟ ਦਾ ਕਰਜ਼ਾ ਖਤਮ ਕੀਤਾ, ਉਸੇ ਤਰ੍ਹਾਂ ਦੇਸ਼ ਦੇ ਕਿਸਾਨ ਦੇ ਮਜ਼ਦੂਰ ਦਾ ਕਰਜ਼ਾ ਖਤਮ ਕਰਨਾ ਚਾਹੀਦਾ। ਅੰਮ੍ਰਿਤਸਰ ਗੋਲਡਨ ਗੇਟ GT ਰੋਡ ਪਰ ਸਥਿਤ ਕੈਸਲ ਟੋਇਟਾ ਨੇ ਆਪਣੀ ਸਭ ਤੋਂ ਸਸਤੀ SUV ਨਿਊ ਅਰਬਨ ਕਰੂਜ਼ਰ ਟਾਈਜ਼ਰ ਕਾਰ ਕੋ ਲਾਂਚ ਕੀਆ। ਕੰਪਨੀ ਕੇ VP ਇੰਦਰਪਾਲ ਸਿੰਘ ਨੇ ਕਾਰ ਕੇ ਬਾਰੇ ਮੇਂ ਜਾਣਕਾਰੀ ਦਿੱਤੀ ਹੋਈ ਕਿਹਾ ਕਿ ਇਹ ਕਾਰ ਅਰਬਨ ਕਰੂਜ਼ਰ ਸੀਰੀਜ਼ ਮੇਂ ਆਨੇ ਵਾਲੀ ਪਹਿਲੀ ਮਿੰਨੀ SUV ਹੈ। ਸਟਾਈਲਿਸ਼ SUV ਖਰੀਦਣੇ ਵਾਲੋਂ ਕੇ ਲਿਏ ਟਾਈਜ਼ਰ ਬਿਹਤਰੀਨ ਵਿਕਲਪ ਹੈ। ਵਹੀਂ ਉਹਨਾਂ ਨੇ ਕਿਹਾ ਕਿ ਬਿਹਤਰੀਨ ਪਰਫਾਰਮੈਂਸ ਔਰ ਬੇਜੋੜ ਫਿਊਲ ਐਫੀਸ਼ੈਂਸੀ ਕੇ ਸਾਥ ਟੋਇਟਾ ਟਾਈਜ਼ਰ ਮੇਂ ਕੰਪਨੀ ਐਡਵਾਂਸਡ ਟੈਕਨੋਲੋਜੀ, ਸਮਾਰਟ ਕਨੈਕਟਡ ਫੀਚਰਸ, ਸੁਵਿਧਾਜਨਕ ਡਰਾਈਵਿੰਗ ਐਕਸਪੀਰੀਅੰਸ ਦੇ ਰਹੀ ਹੈ। ਇਹ ਸਪਲਿਟ ਫੋਲਡੇਬਲ ਰੀਅਰ ਸੀਟ ਅਰੇਂਜਮੈਂਟ, ਐਡਜਸਟੇਬਲ ਸੀਟ ਹੈਂਡ ਰੈਸਟ, ਜ਼ਬਰਦਸਤ ਬੂਟ ਸਪੇਸ, ਹਾਈਟ ਐਡਜਸਟੇਬਲ ਡਰਾਈਵਰ ਸੀਟ, ਸਲਾਈਡਿੰਗ ਫਰੰਟ ਆਰਮ ਰੈਸਟ ਸਮੇਤ ਔਰ ਵੀ ਐਕਸਟੀਰੀਅਰ ਔਰ ਇੰਟੀਰੀਅਰ ਫੀਚਰਸ ਹੈ। ਟੋਇਟਾ ਟਾਈਜ਼ਰ ਟੈਸਟ ਡਰਾਈਵ ਕੇ ਲੀਏ ਸ਼ੋਰੂਮ ਮੇਂ ਵੀ ਉਪਲਬਧ ਹੈ। ਇਸ ਮੌਕੇ ਪਰ VP ਇੰਦਰਪਾਲ ਸਿੰਘ, ਜਨਰਲ ਮੈਨੇਜਰ MP ਸਿੰਘ, ਸੇਲਸ ਮੈਨੇਜਰ ਜਸਵਿੰਦਰ ਸਿੰਘ, ਸੇਲਸ ਮੈਨੇਜਰ ਰੰਜਨ ਸੇਠ, ASM ਗੁਲਸ਼ਨ ਸ਼ਰਮਾ ਵ ਅਨਯ ਸਟਾਫ ਮੌਜੂਦ ਰਹਾ। ਅੰਮ੍ਰਿਤਸਰ ਸੇ ਹਲਚਲ ਕੇ ਲੀਏ ਸੁਨੀਲ ਖੋਸਲਾ ਕੀ ਰਿਪੋਰਟ। ਮੈਂ ਕਸਲ ਟੋਇਟਾ ਜੈਸ VP ਸੇਲਸ ਕੰਮ ਕਰਦਾ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਅੱਜ ਆਪਾਂ ਟੋਇਟਾ ਟੇਜ਼ਰ ਲਾਂਚ ਕਰ ਰਹੇ ਹਾਂ ਅੰਮ੍ਰਿਤਸਰ ਦੇ ਵਿੱਚ, ਜਿਹੜੀ ਕਿ A&B ਸੈਗਮੈਂਟ ਤੇ ਸਟਾਰਟਿੰਗ SUV ਆ ਰਹੀ ਹੈ। ਟੋਇਟਾ ਨੇ ਫਸਟ ਟਾਈਮ ਇਹ ਇੰਟਰੋਡਿਊਸ ਕੀਤੀ ਹੈ ਔਰ ਇਸ ਦੀ ਕੀਮਤ ਜਿਹੜੀ ਹੈ ਸਟਾਰਟਿੰਗ ਐਕਚੁਅਲ ਨੂੰ 7,73,000 ਤੋਂ ਲੈ ਕੇ 11,63,000 ਦੇ ਵਿੱਚ ਵੀ ਹੈ, ਐਂਡ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ 9,12,000 ਤੋਂ ਲੈ ਕੇ 13,03,000 ਕਿਲੋਮੀਟਰ ਦੇ, ਜਿਹਦੀ ਕਿ 22 ਕਿਲੋਮੀਟਰ ਦੀ ਐਵਰੇਜ ਹੈ। ਇਸ ਤੋਂ ਇਲਾਵਾ ਇਸ ਕਾਰ ਦਾ ਕੋਈ ਖਰਚਾ ਨਹੀਂ, ਬਹੁਤ ਜ਼ਿਆਦਾ ਇਕੋਨਮੀ ਤੋਂ ਕਰਦੀ ਹੈ। 22 ਕਿਲੋਮੀਟਰ ਦੀ ਐਵਰੇਜ ਹੁੰਦੀ ਹੈ, 3 ਸਾਲ ਦੀ ਵਾਰੰਟੀ ਹੈ ਔਰ 1,00,000 ਕਿਲੋਮੀਟਰ ਦੀ ਵਾਰੰਟੀ ਹੈ, ਤੇ ਸਰਵਿਸ ਚਾਰਜਿਸ ਦਾ ਬਹੁਤ ਜ਼ਿਆਦਾ ਨਾ। ਅਵੇਲੇਬਿਲਟੀ ਇਹਦੀ, ਅਵੇਲੇਬਿਲਟੀ ਇਹਦੀ 15 ਤੋਂ 20 ਦਿਨ ਦੀ ਇਨੀਸ਼ੀਅਲ ਵੇਟਿੰਗ ਹੈ ਔਰ ਐਸ ਪਰ ਵੇਟਿੰਗ ਇਹਦੀ ਹਾਈ ਵੀ ਹੈ ਡਿਊ ਟੂ ਮਾਡਲ ਟੂ ਮਾਡਲ ਵੇਰੀਅੰਟ, ਮਾਡਲ ਟੂ ਮਾਡਲ ਐਂਡ ਕਲਰ। ਟੈਸਟ ਡਰਾਈਵ ਆਰ ਅਵੇਲੇਬਲ ਨੇ, 3 ਕਾਰਾਂ ਆਪਣੇ ਆਲਰੇਡੀ ਆਪਾਂ ਕੈਪੀਟਲਾਈਜ਼ ਕਰ ਲਈਆਂ ਨੇ ਜਿਨ੍ਹਾਂ ਦੀ ਆਪਾਂ ਟੈਸਟ ਡਰਾਈਵ ਦੇ ਰਹੇ ਹਾਂ। ਕਾਰ ਸਾਡੀ ਵਰਲਡ ਦੇ ਵਿੱਚ ਵੀ ਜਾ ਰਹੀ ਹੈ ਐਂਡ ਸਿਟੀ ਦੇ ਵਿੱਚ ਵੀ ਜਾ ਰਹੀ ਹੈ। ਸੇਫਟੀ ਫੀਚਰਸ, ਸੇਫਟੀ ਫੀਚਰ ਵਿੱਚ ਸਾਰੇ ਫੀਚਰਸ ਨੇ ਜੀ, ਏਅਰਬੈਗਸ ਵੀ ਆ ਗਏ ਨੇ ਸਾਰੇ ਇਹਦੇ 'ਚ, ABS, EBD, ਔਲ ਦਾ ਸਿਟੀ ਸੇਫਟੀ ਫੀਚਰਸ ਹਨ। ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਇੰਡਸਟਰੀ ਏਰੀਆ ਜਲੰਧਰ ਮੇਂ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਾ ਸ਼ਹੀਦੀ ਪਰਵ ਬੜੀ ਸ਼ਰਧਾ ਭਾਵ ਸੇ ਮਨਾਇਆ ਗਿਆ। ਇਸ ਮੌਕੇ ਪਰ ਪੰਥ ਪ੍ਰਸਿੱਧ ਰਾਗੀ ਜਥੋਂ ਨੇ ਕੀਰਤਨ ਕਰ ਉਪਸਥਿਤ ਸੰਗਤ ਕੋ ਗੁਰੂ ਚਰਨੋ ਸੇ ਜੋੜਾ। ਇਸ ਮੌਕੇ ਪਰ ਗੁਰਦੁਆਰਾ ਪ੍ਰਬੰਧਕ ਕਮੇਟੀ ਕੇ ਸਦੱਸਿਆ ਹਰਭਜਨ ਸਿੰਘ ਸੈਨੀ, ਹਰਵਿੰਦਰ ਸਿੰਘ ਨਾਗੀ, ਭੁਪਿੰਦਰ ਸਿੰਘ ਬੇਦੀ, ਨਰਿੰਦਰ ਸਿੰਘ ਸੈਨੀ, ਸਤਿੰਦਰ ਸਿੰਘ ਸੋਢੀ, ਜਸਵੀਰ ਸਿੰਘ ਮਨਚੰਦਾ, ਹਰਜੀਤ ਸਿੰਘ ਭਾਈਜਾਦਾ,
ਸੋਹਨ ਸਿੰਘ ਜੀਤਾ, ਚਤਰ ਸਿੰਘ, ਸੋਹਨ ਸਿੰਘ ਮਠਾਰੂ, ਸੇਵਾ ਸਿੰਘ ਸੈਣੀ, ਗੁਰਮੇਲ ਸਿੰਘ ਸਹਿਤ ਅਸੰਖਿਆ ਸੰਗਤ ਵੀ ਮੌਜੂਦ ਰਹੀ। ਅੰਤ ਮੇਂ ਗੁਰੂ ਕਾ ਟੁੱਟ ਲੰਗਰ ਵੀ ਵਿਤਰਿਤ ਕੀਤਾ ਗਿਆ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਸੁਦੇਸ਼ ਭਗਤ ਕੀ ਰਿਪੋਰਟ।
ਜਿਹੜੇ ਪੰਜ ਸਿੱਖ ਅੰਮ੍ਰਿਤ ਛਕ ਤੋਂ ਆਏ ਸੀ ਨਾ ਨਾਮ ਦੇ ਪਾਤਸ਼ਾਹ ਦੇ, ਉਹਨਾਂ ਨੇ ਆਪਣੇ ਕੰਧਾਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਚੁੱਕਿਆ, ਰਾਵੀ ਦਰਿਆ ਦੇ ਕਿਨਾਰੇ ਤੇ ਉਹ ਸ਼ੇਰ ਜੀ ਨੂੰ ਲੈ ਆਏ ਤੇ ਇੱਥੇ ਆ ਕੇ ਫਿਰ ਮੇਰੇ ਪਾਤਸ਼ਾਹ ਜੀ ਨੇ ਹੁਕਮ ਕੀਤਾ, ਇਹ ਗੁਰੂ ਕੇ ਸਿੱਖੋ ਅਸੀਂ ਜਾ ਰਹੇ ਹਾਂ ਪਰਮੇਸ਼ਰ ਦੇ ਘਰ ਨੂੰ ਸਾਡੀ ਦਾਦਾ ਬੋਲ ਰਹੇ ਹਾਂ ਤੇ ਆਪ ਜੀ ਨੇ ਅੰਮ੍ਰਿਤ ਛਕ ਜਾ ਕੇ ਧੰਨ ਬਾਬਾ ਬੁੱਢਾ ਜੀ ਸਾਹਿਬ ਮਹਾਰਾਜ ਜੀ ਨੂੰ ਬੇਨਤੀ ਕਰਨੀ ਹੈ। ਬਾਬਾ ਬੁੱਢਾ ਹੁਣ ਛੇਵੇਂ ਗੁਰੂ ਨਾਨਕ ਦੇ ਪ੍ਰਗਟ ਹੋਣ ਦਾ ਵੇਲਾ ਆ ਗਿਆ, ਗੁਰੂ ਨਾਨਕ ਦੀ ਛੇਵੀਂ ਜੋਤ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਗੁਰਿਆਈ ਦਿਲ ਲਗਾ ਕੇ ਤੇ ਜੋਤ ਉਹਨਾਂ ਦੇ ਹਿਰਦੇ ਵਿਰਾਜਮਾਨ ਕਰਨੀ ਹੈ। ਨਾਸ਼ ਕਰਦੇ ਜਿਹੜਾ ਤੇਰੇ ਧਰਮ ਦੇ ਵਿੱਚ ਵਿਘਨ ਪਾਵਣ ਦਾ ਯਤਨ ਕਰੇ, ਤੇਰੇ ਨਾਮ ਸਿਮਰਨ ਕੀਰਤਨ ਦੇ ਵਿੱਚ ਵਿਘਨ ਪਾਵਣ ਦਾ ਯਤਨ ਕਰੇ, ਐਸੇ ਦੁਸ਼ਟਾਂ ਦਾ ਨਾਸ਼ ਵੀ ਕਰਨਾ ਧਰਮ ਹੈ। ਵਿਚਾਰਨ ਕਰੋ ਸ਼੍ਰੀ ਮਹਾਰਾਜ ਇਤਨਾ ਬਚਨ ਕੀਤਾ ਮਹਾਰਾਜ ਨੇ, ਸਿੱਖ ਵੀ ਪਹਿਲਾਂ ਵੀ ਜਾਇ ਵੈਸੇ ਸੁਣ ਤੇ ਜਿਉਂ ਫਿਰ ਮੇਰੇ ਪਾਤਸ਼ਾਹ ਨੇ ਰਾਵੀ ਦਰਿਆ ਵਿੱਚ ਕਦਮ ਰੱਖੇ ਹਨ ਠੰਡਾ ਜਲ ਰਾਵੀ ਦਾ, ਅੱਗੇ ਹੋਏ ਮੇਰੇ ਪਾਤਸ਼ਾਹ ਗੋਡਿਆਂ ਤੀਕਰ ਸ਼ਹਿਰ ਦੇ ਪਾਣੀ ਵੀ ਆਇਆ, ਲੱਕ ਤੀਕਰ ਪਾਣੀ ਆਇਆ, ਮੋਢਿਆਂ ਤੀਕਰ ਪਾਣੀ ਆ ਗਿਆ। ਮਹਾਰਾਜ ਦੇ ਅੱਗੇ ਵਧਦੇ ਗਏ ਤੇ ਜਿਉਂ ਕ੍ਰਿਸ਼ਨ ਜੀ ਨੇ ਇੱਕ ਕਦਮ ਹੋਰ ਰਾਵੀ ਦਰਿਆ ਅੱਗੇ ਵਧਾਇਆ ਨਾ, ਜਿਉਂ ਜਲ ਤੇ ਜਲ ਆਏ ਚਟਾਨਾ, ਤਿਉਂ ਜੋਤੀ ਸ਼ਮ ਜੋਤ ਸ਼ਮਾਨਾ, ਮਿਟ ਗਏ ਗਵਨ ਪਾਏ ਵਿਸ਼ਰਾਮ, ਨਾਨਕ ਪ੍ਰਭ ਕੈ ਸਾਚਾ ਕਰੋ। ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਆਪ ਸੰਗਤ ਨੇ ਅੰਮ੍ਰਿਤ ਵੇਲੇ ਤੋਂ ਦੀਵਾਨਾਂ ਵਿੱਚ ਹਾਜ਼ਰੀਆਂ ਭਰੀਆਂ। ਸੋ ਹੁਣ ਬੇਨਤੀ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੇਅਰਮੈਨ ਸਰਦਾਰ ਪਰਮਜੀਤ ਸਿੰਘ ਹੀਰਾ ਭਾਟੀਆ ਉਹਨਾਂ ਵੱਲੋਂ ਆਪ ਸੰਗਤਾਂ ਦੇ ਸਨਮੁੱਖ ਕੁਝ ਵਿਚਾਰਾਂ ਦੀ ਸਾਂਝ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਤੱਤੀ ਤਵੀ ਉਬਲਦੇ ਪਾਣੀ ਦੀਆਂ ਦੀਗਾਂ ਦੇ ਵਿੱਚ ਤਸੀਏ ਲਈ ਕਿਹਦੇ ਲਈ ਸੋਚਣ ਵਾਲੀ ਗੱਲ ਹੈ। ਕਿਹਦੇ ਲਈ? ਸਾਡੇ ਗੁਰੂ ਸਾਹਿਬਾਨ ਨੇ, ਗੁਰੂਆਂ ਨੇ ਪੰਜਵੀਂ ਪੌੜੀ ਤੋਂ ਸ਼ਹੀਦਾਂ ਦੇ ਸਰਤਾਜ ਤੋਂ ਤੱਕ ਜੇ ਤੁਸੀਂ ਦੇਖੋ ਤਾਂ ਅਸੀਂ ਬੜੀ ਸ਼ਾਂਤੀ ਨਾਲ ਚੱਲੇ ਅਤੇ ਛੇਵੇਂ ਪਾਤਸ਼ਾਹੇ ਮੀਰੀ ਪੀਰੀ ਦੇ ਮਾਲਕ ਫਿਰ ਜਾ ਕੇ ਸਾਨੂੰ ਮੀਰੀ ਦੇ ਪੀਰੀ ਦੇ ਸਿਧਾਂਤ ਦੇ ਉੱਤੇ ਆਉਣਾ ਪਿਆ।
ਭਾਈ ਸਾਹਿਬ ਬਹੁਤ ਵਧੀਆ ਕੀਰਤਨ ਕਰ ਰਹੇ ਸੀਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਦੁਆਬਾ ਸ੍ਰੀ ਗੁਰੂ ਸਿੰਘ ਸਭਾ ਚੌਂਕ ਅੱਡਾ ਹੁਸ਼ਿਆਰਪੁਰ ਵਿਖੇ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਬੜੇ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ। ਇਸ ਪ੍ਰੋਗਰਾਮ ਦੇ ਵਿੱਚ ਸੰਤ ਮਨਜੀਤ ਸਿੰਘ ਅੰਮ੍ਰਿਤਸਰ ਵਾਲੇ, ਭਾਈ ਅਜਮੇਰ ਸਿੰਘ ਜਲੰਧਰ ਵਾਲੇ, ਭਾਈ ਸੁਰਿੰਦਰ ਸਿੰਘ ਹਜੂਰੀ ਰਾਗੀ ਗੁਰਦੁਆਰਾ ਸਾਹਿਬ, ਭਾਈ ਭਵਨੀਤ ਸਿੰਘ ਹੈੱਡ ਗ੍ਰੰਥੀ, ਭਾਈ ਗੁਰਪਾਲ ਸਿੰਘ, ਬੀਬੀ ਇਸਤਰੀ ਸਤਸੰਗ ਅਤੇ ਬੀਬੀ ਭਾਨੀ ਜੀ ਸੇਵਾ ਸੁਸਾਇਟੀ, ਇਹਨਾਂ ਨੇ ਸਾਰਿਆਂ ਨੇ ਕੀਰਤਨ ਅਤੇ ਕਥਾ ਦੁਆਰਾ ਸੰਗਤ ਨੂੰ ਰਸਪਿੰਨ ਨੇ ਕੀਰਤਨ ਕਰਕੇ ਮਨਮੋਹਿਤ ਕੀਤਾ ਔਰ ਗੁਰੂ ਬਾਣੀ ਨਾਲ ਜੋੜਿਆ। ਉਪਰੰਤ ਗੁਰੂ ਕੇ ਟੁੱਟ ਲੰਗਰ ਵਰਤਾਏ ਗਏ ਔਰ ਠੰਡੇ ਮਿੱਠੇ ਛਬੀਲਾ, ਜਲ ਦੇ ਛਬੀਲਾ ਵੀ ਲਗਾਈਆਂ ਗਈਆਂ। ਇਹ ਜੋ ਸਾਰਾ ਪ੍ਰੋਗਰਾਮ ਹੈ ਇਹ ਆਪ ਦੇ ਸਹਿਯੋਗ ਨਾਲ ਇਲਾਕਾ ਨਿਵਾਸੀ, ਜਲੰਧਰ ਨਿਵਾਸੀ ਅਤੇ ਪ੍ਰਬੰਧਕ ਕਮੇਟੀ ਜਿੰਨੀਆਂ ਵੀ ਸੰਗਤਾਂ ਹਨ ਇਹ ਤਨ ਮਨ ਧਨ ਨਾਲ ਇੱਥੇ ਸੇਵਾ ਕਰਦੀਆਂ ਹਨ। ਅਸੀਂ ਸਾਰਿਆਂ ਦਾ ਜੀਆਂ ਕਹਿੰਦੇ ਹਾਂ ਅਤੇ ਸਤਿਕਾਰ ਕਰਦੇ ਹਾਂ। ਉਹਦੇ ਨਾਲ ਹੀ ਅਸੀਂ ਹਲਚਲ ਵਾਲਿਆਂ ਦਾ ਵੀ ਸਤਿਕਾਰ ਕਰਦੇ ਹਾਂ, ਜੀਆਂ ਕਹਿੰਦੇ ਹਾਂ। ਜਿਹੜਾ ਕਿ ਜਿੰਨੇ ਵੀ ਪ੍ਰੋਗਰਾਮ ਧਾਰਮਿਕ ਇੱਥੇ ਸਾਡੇ ਹੁੰਦੇ ਹਨ ਇਹ ਸਾਰੇ ਹੀ ਰਿਕਾਰਡ ਕਰਕੇ ਪੂਰੀ ਦੁਨੀਆ ਤੱਕ ਪਹੁੰਚਾਉਂਦੇ ਹਨ। ਪ੍ਰਬੰਧਕ ਕਮੇਟੀ ਵੱਲੋਂ ਦੁਬਾਰਾ ਤੋਂ ਇਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਦਾਨ ਕੋਚਿੰਗ ਸੈਂਟਰ ਅੰਮ੍ਰਿਤਸਰ ਮੇਂ CBSE ਏਵਮ ICSE ਬੋਰਡ ਸੇ ਮੈਟ੍ਰਿਕ ਤਥਾ ਪਲੱਸ ਟੂ ਮੇਂ ਟੌਪ ਕੀਏ ਮੇਧਾਵੀ ਵਿਦਿਆਰਥੀਓਂ ਕੋ ਮੈਡਲ ਏਵਮ ਅਨਯ ਪੁਰਸਕਾਰ ਦੇਕਰ ਪ੍ਰੋਤਸਾਹਿਤ ਕੀਆ ਗਿਆ। ਇਸ ਬਾਰੇ ਮੇਂ ਜਾਣਕਾਰੀ ਦੇਤੇ ਹੋਏ ਕੋਚਿੰਗ ਸੈਂਟਰ ਕੇ ਸੰਚਾਲਕ ਪ੍ਰਿੰਸ ਮਹਾਜਨ ਨੇ ਬਤਾਇਆ ਕਿ 2012 ਮੇਂ ਉਨ੍ਹੋਂਨੇ ਜ਼ਰੂਰਤਮੰਦ ਬੱਚੋਂ ਕੀ ਅੱਛੀ ਸ਼ਿਕਸ਼ਾ ਕੇ ਲੀਏ ਇੱਕ ਟਿਊਸ਼ਨ ਸੈਂਟਰ ਖੋਲ੍ਹਾ ਥਾ, ਜਿਸ ਮੇਂ ਬਹੁਤ ਹੀ ਕਮ ਦਰ ਪਰ ਜ਼ਰੂਰਤਮੰਦ ਬੱਚੋਂ ਕੋ ਅੱਛੀ ਸ਼ਿਕਸ਼ਾ ਦੀ ਜਾਤੀ ਹੈ। ਉਨ੍ਹੋਂਨੇ ਬਤਾਇਆ ਕਿ ਇਸ ਕੇ ਇਲਾਵਾ ਅਗਰ ਕੋਈ ਛਾਤਰ ਆਰਥਿਕ ਰੂਪ ਸੇ ਕਮਜ਼ੋਰ ਹੈ ਉਸਕੇ ਲੀਏ ਮੁਫਤ ਸ਼ਿਕਸ਼ਾ ਕੀ ਵੀ ਵਿਵਸਥਾ ਹੈ। ਵੀ ਉਨ੍ਹੋਂਨੇ ਕਿਹਾ ਕਿ ਅਗਰ ਦੇਸ਼ ਕੋ ਮਜ਼ਬੂਤ ਬਣਾਉਣਾ ਹੈ ਤੋ ਜ਼ਿਆਦਾ ਸੇ ਜ਼ਿਆਦਾ ਬੱਚੋਂ ਕੋ ਸ਼ਿਕਸ਼ਿਤ ਹੋਣਾ ਪੜੇਗਾ। ਇਸ ਲਈ ਕੋਈ ਵੀ ਬੱਚਾ ਵੇ ਚਾਹੇ ਕਿਸੇ ਵੀ ਬੋਰਡ ਸੇ ਆਪਣੀ ਪੜ੍ਹਾਈ ਕਰ ਰਿਹਾ ਹੈ, ਵੇ ਆਰਥਿਕ ਜਾਂ ਅਨਯ ਕਿਸੇ ਵਜ੍ਹਾ ਸੇ ਸ਼ਿਕਸ਼ਾ ਸੇ ਵੰਚਿਤ ਨਾ ਰਹੇ। ਇਸੀ ਕ੍ਰਮ ਮੇਂ ਇਸ ਵਰਸ਼ ਉਨਕੇ ਕੋਚਿੰਗ ਸੈਂਟਰ ਸੇ ਜਿਨ ਬੱਚੋਂ ਨੇ ਟੌਪ ਕੀਏ ਹੈ ਉਨ੍ਹੇ ਪ੍ਰੋਤਸਾਹਿਤ ਕਰਨੇ ਕੇ ਲੀਏ ਪੁਰਸਕਾਰ ਵਿਤਰਨ ਸਮਾਰੋਹ ਆਯੋਜਿਤ ਕੀਆ ਗਿਆ। ਇਸ ਮੌਕੇ ਪਰ ਪਾਰਸ ਚਾਵਲਾ, ਸੁਨੀਤਾ ਨਾਗਪਾਲ ਏਵਮ ਰੀਤੂ ਅਰੋੜਾ ਆਦਿ ਅਧਿਆਪਕ ਮੌਜੂਦ ਰਹੇ। ਅੰਮ੍ਰਿਤਸਰ ਸੇ ਹਲਚਲ ਕੇ ਲੀਏ ਸੁਨੀਲ ਖੋਸਲਾ ਕੀ ਰਿਪੋਰਟ। ਮੈਂ ਪ੍ਰਿੰਸ ਮੈਦਾਨ, ਮੈਦਾਨ ਸਟੱਡੀ ਜ਼ੋਨ ਦਾ ਔਰਗਨਾਈਜ਼ਰ ਮੈਨੇਜਰ ਐਜ਼ ਏ ਟੀਚਰ। ਅੱਜ ਸਾਡਾ ਪ੍ਰੋਗਰਾਮ ਹੈਗਾ, ਪਿਛਲੇ 12 ਸਾਲਾਂ ਤੋਂ ਲਗਾਤਾਰ ਅਵਾਰਡ ਸੈਰਮਨੀ ਚੱਲ ਰਹੀ ਹੈ, ਸਾਡੀ 12th ਅਵਾਰਡ ਸੈਰਮਨੀ ਹੈ। ਇਹਦੇ ਵਿੱਚ ਕੀ ਕੀ ਕੀਤਾ ਗਿਆ? ਇਸ ਵਿੱਚ ਮੇਨ ਬੱਚਿਆਂ ਨੂੰ 10th ਅਤੇ ਪਲੱਸ ਟੂ ਦੇ ਜਿੰਨੀ 85%+ ਹੋਲਡਰ ਹੈ ਉਹਨਾਂ ਨੂੰ ਪ੍ਰੋਪਰ ਉਹਨਾਂ ਨੂੰ ਮੋਟੀਵੇਟ ਕਰਨ ਵਾਲੇ ਸੀ, ਇਨਕਰੇਜ ਕਰਨ ਵਾਸਤੇ ਉਹਨਾਂ ਨੂੰ ਸਪੈਸ਼ਲ ਟਰੋਫੀਜ਼, ਈਵਨ ਕੈਸ਼ ਪ੍ਰਾਈਜ਼ ਸਭ ਉਹਨਾਂ ਮੋਟੀਵੇਟ ਇਨਕਰੇਜ ਕਰਨ ਵਾਸਤੇ ਕਿ ਸਟੱਡੀ ਦੀ ਕੀ ਵੈਲਿਊ ਹੈ। ਯੈਸ, ਮੇਰ ਸਾਡੇ ਸੈਂਟਰ ਵਿੱਚ ਮੈਦਾਨ ਸਟੱਡੀ ਜ਼ੋਨ ਵਿੱਚ ਕਮਰਸ, ਨੋਨ ਮੈਡੀਕਲ, ਮੈਡੀਕਲ, ਫਸਟ ਟੂ ਟੈਂਥ ਆਲ ਸਬਜੈਕਟਸ, ਆਲ ਸਟਰੀਮਸ, ਪੰਜਾਬ ਬੋਰਡ, CBSE, ICSE, ਆਲ ਆਰ ਕਵਰ ਹੇਅਰ। ਈਵਨ ਦੇਅਰ ਇਜ਼ ਆਲਸੋ ਫੈਸਿਲਿਟੀ ਆਫ ਪਲੇ ਪੈਨ, ਕ੍ਰਿਸ਼ਨਾ ਪਲੇਅਰ ਕਿਡਸ ਪਲੇ ਸਕੂਲ, ਐਂਡ ਵੀ ਹੈਵ ਟੂ ਬ੍ਰਾਂਚਿਸ ਆਰ ਦੇਅਰ। ਵਨ ਬ੍ਰਾਂਚ ਇਜ਼ ਐਟ ਦਾ ਸੁਲਤਾਨਿੰਦ ਗੇਟ ਏਰੀਆ ਐਂਡ ਅਦਰ ਬ੍ਰਾਂਚ ਇਨ ਨੀਅਰ ਬੱਸ ਸਟੈਂਡ। ਮੇਨ ਮੇਰਾ ਬੱਚੇ ਦਾ ਉਹੀ ਕਹਿਣਾ ਕਿ ਬੱਚੇ ਨੂੰ ਮੇਨ ਬੱਚੇ ਆਪਣੇ ਪੜ੍ਹਾਈ 'ਤੇ ਫੋਕਸ ਦੇਣ, ਕਿਉਂਕਿ ਸਾਡਾ ਮੇਨ ਫੋਕਸ ਕੀ ਹੈ, ਮੀਨਸ ਸਾਡਾ ਮੇਨ ਫੋਕਸ ਕੀ ਹੈ, ਸਾਡਾ ਮੇਨ ਮੋਟੋ ਹੀ ਸਟੂਡੈਂਟ ਸਕਸੈਸ।
ਸਟੂਡੈਂਟ ਵਿੱਚ ਸਕਸੈਸ ਰਹਿਣ, ਆਪਣੇ ਲਾਈਫ ਵਿੱਚ ਸਕਸੈਸਫੁਲ ਰਹਿਣ, ਫਿਊਚਰ ਨੂੰ ਪ੍ਰੋਪਰ ਜਨਰੇਟ ਕਰਨ ਐਜ਼ ਐਨ ਇਕਨੋਮਿਕ ਡਿਵੈਲਪਮੈਂਟ ਵਾਸਤੇ, ਕਿਉਂਕਿ ਸਾਡੇ ਸਟੂਡੈਂਟ ਹੀ ਹੈ ਜਿਹੜੇ ਆਪਣੀ ਕੰਟਰੀ ਦੀ ਡਿਵੈਲਪਮੈਂਟ ਵਾਸਤੇ ਅੱਛੇ ਰਹਿੰਦੇ ਆ। ਇਸੇ ਕਰਕੇ ਉਹਨਾਂ ਹੀ ਡਿਵੈਲਪਮੈਂਟ ਹੀ ਸਾਡੀ ਡਿਵੈਲਪਮੈਂਟ ਹੈ। ਮੇਨ ਮੇਰਾ ਮੋਟੋ ਹੀ ਹੁੰਦਾ ਕਿ ਮੈਂ ਸਟੂਡੈਂਟ ਨੂੰ ਅੱਗੇ ਇਨਕਰੇਜ ਕਰਨਾ, ਜ਼ਿਆਦਾ ਉਹਨਾਂ ਨੂੰ ਮੋਟੀਵੇਟ ਕਰਨਾ ਤਾਂ ਕਿ ਉਹ ਅੱਗੇ ਲਾਈਫ ਵਿੱਚ ਵੱਧ ਸਕਣ। ਪਰੀਖਸ਼ਣ ਤਿਆਰੀ ਸੇਵਾਓਂ ਮੇਂ ਰਾਸ਼ਟਰੀ ਅਗ੍ਰਣੀ ਆਕਾਸ਼ ਐਜੂਕੇਸ਼ਨਲ ਸਰਵਿਸਿਜ਼ ਲਿਮਿਟਿਡ ਨੇ ਜਲੰਧਰ ਮੇਂ ਆਪਣੀ 31 ਸਟੂਡੈਂਟਸ ਕੀ ਉਲੇਖਨੀਯ ਉਪਲਬਧੀ ਕੀ ਘੋਸ਼ਣਾ ਕਰਤੇ ਹੋਏ ਗਰਵ ਮਹਿਸੂਸ ਕੀਆ, ਜਿਨ੍ਹੋਂ ਸੰਯੁਕਤ ਪ੍ਰਵੇਸ਼ ਪ੍ਰੀਖਿਆ JEE ਐਡਵਾਂਸਡ 2024 ਮੇਂ ਉਲੇਖਨੀਯ ਆਲ ਇੰਡੀਆ ਰੈਂਕ ਹਾਸਿਲ ਕਰ ਕੁਆਲੀਫਾਈ ਕੀਆ ਹੈ। ਯੇ ਉਲੇਖਨੀਯ ਉਪਲਬਧੀ ਉਨਕੀ ਕੜੀ ਮਿਹਨਤ, ਸਮਰਪਣ ਔਰ AESL ਦੁਆਰਾ ਪ੍ਰਦਾਨ ਕੀ ਗਈ ਉੱਚ ਗੁਣਵੱਤਾ ਵਾਲੀ ਕੋਚਿੰਗ ਕਾ ਪ੍ਰਮਾਣ ਹੈ। ਤੋ ਵਹੀਂ IIT ਪਨਤਰਾਸ ਕੀ ਔਰ ਸੇ ਗਤ ਦਿਵਸ ਪਰਿਣਾਮ ਜਾਰੀ ਕੀਏ ਗਏ। ਪ੍ਰਭਾਵਸ਼ਾਲੀ ਆਲ ਇੰਡੀਆ ਰੈਂਕ ਹਾਸਿਲ ਕਰਨ ਵਾਲੇ ਛਾਤਰੋਂ ਮੇਂ ਟੌਪ ਸਕੋਰਰ ਉਚਿਤ ਰਚਿਤ ਅਗਰਵਾਲ ਨੇ AIR 98, ਯਸ਼ਿਤ ਵਰਮਾ ਨੇ 682, ਯੁਵਰਾਜ ਸਿੰਘ ਨੇ 3555, ਦਕਸ਼ ਗੁਪਤਾ ਨੇ 3888 ਔਰ ਗੁਰਜੀਤ ਸਿੰਘ ਨੇ 4796 AIR ਹਾਸਿਲ ਕੀ ਹੈ। ਵੀ ਜਲੰਧਰ ਕੇ ਕੁਲ 31 ਸਟੂਡੈਂਟਸ ਨੇ ਉਤਕ੍ਰਿਸ਼ਟ ਆਲ ਇੰਡੀਆ ਰੈਂਕ ਪ੍ਰਾਪਤ ਕਰ JEE ਐਡਵਾਂਸਡ ਕੁਆਲੀਫਾਈ ਕੀਆ। ਵਹੀ ਸਟੂਡੈਂਟਸ ਕੀ ਉਪਲਬਧੀ ਮੇਂ ਉਨਕੇ ਪਰਿਵਾਰ, ਸ਼ਿਕਸ਼ਕੋਂ ਔਰ ਆਕਾਸ਼ ਐਜੂਕੇਸ਼ਨਲ ਸਰਵਿਸਿਜ਼ ਲਿਮਿਟਿਡ ਕਾ ਬੜਾ ਹਾਥ ਹੈ। ਉਨਕੇ ਸਾਥੀ ਪਰਿਵਾਰ ਔਰ ਸਮਰਥਕੋਂ ਕੇ ਇਕਜੁੱਟ ਸਮਰਥਨ ਨੇ ਉਨ੍ਹੇ ਇਸ ਮਹੱਤਵਪੂਰਨ ਮੀਲ ਕੇ ਪੱਥਰ ਪਰ ਪਹੁੰਚਾਇਆ। ਸਟੂਡੈਂਟਸ ਨੇ ਪ੍ਰਭਾਵਸ਼ਾਲੀ ਸਕੋਰ ਹਾਸਿਲ ਕਰ ਆਪਣੇ ਮਾਤਾ ਪਿਤਾ ਔਰ ਆਕਾਸ਼ ਇੰਸਟੀਟਿਊਟ ਕੇ ਪੂਰੇ ਸਟਾਫ ਕੋ ਗੌਰਵਾਨਵਿਤ ਕੀਆ ਹੈ। ਜਲੰਧਰ ਸੇ ਹਲਚਲ ਕੀ ਕੈਮਰਾਮੈਨ ਰਜਨੀਸ਼ ਸ਼ਰਮਾ ਕੀ ਰਿਪੋਰਟ। ਮੇਰਾ ਨਾਮ ਰਵਿੰਦਰ ਵਿਰਕ ਹੈ ਔਰ ਮੈਂ ਯਹਾਂ ਪੇ ਆਕਾਸ਼ ਇੰਸਟੀਟਿਊਟ ਜਲੰਧਰ ਮੇਂ ਇੰਜੀਨੀਅਰਿੰਗ ਡਿਪਾਰਟਮੈਂਟ ਮੇਂ ਅਕੈਡਮਿਕ ਹੈਡ ਹੂੰ। ਤੋ ਬੇਸਿਕਲੀ ਆਜ ਹਮ ਲੋਗ ਇਕੱਠਾ ਹੋਏ ਥੇ ਹਮਾਰੇ ਜੋ ਰਿਜ਼ਲਟਸ ਹੈ ਇਸ ਸਾਲ ਕੇ ਬੱਚੋਂ ਕੋ ਫੈਸਿਲੀਟੇਟ ਕਰਨੇ ਕੇ ਲੀਏ। ਤੋ ਬੇਸਿਕਲੀ ਪਹਿਲੇ ਮੈਂ ਆਪਕੋ ਇੱਕ ਓਵਰਵਿਊ ਦੇ ਦੂੰ ਕਿ ਹਮਾਰੇ ਆਕਾਸ਼ ਕੇ ਆਲਮੋਸਟ 315 ਸੈਂਟਰ ਹੈ ਆਲ ਓਵਰ ਇੰਡੀਆ ਔਰ ਜਿਸਮੇ ਕਿ ਆਲਮੋਸਟ ਹਮਾਰੇ 3.5 ਲੱਖ ਬੱਚੇ, 4 ਲੱਖ ਪਲੱਸ ਬੱਚੇ ਐਨਰੋਲਡ ਹੈ ਹਮਾਰੇ ਪਾਸ ਅਭੀ ਕਰੰਟਲੀ। ਔਰ ਹਰ ਸਾਲ ਕੀ ਤਰ੍ਹਾਂ ਇਸ ਸਾਲ ਵੀ ਹਮਾਰਾ JEE ਐਡਵਾਂਸ ਮੇਂ ਰਿਜ਼ਲਟ ਕਾਫੀ ਸ਼ਾਨਦਾਰ ਰਹਾ ਹੈ। ਅਗਰ ਮੈਂ ਆਪਕੋ ਇੱਕ ਓਵਰਆਲ ਇੰਡੀਆ ਕਾ ਓਵਰਵਿਊ ਦੇ ਦੂੰ ਤੋ ਟੌਪ 100 JEE ਐਡਵਾਂਸ ਜੋ ਕਿ ਵਰਲਡ ਕਾ ਸੈਕਿੰਡ ਟਫੈਸਟ ਐਗਜ਼ਾਮ ਮਾਨਾ ਜਾਤਾ ਹੈ ਤੋ ਉਸਮੇ ਉਸ ਪ੍ਰੈਸਟੀਜੀਅਸ ਐਗਜ਼ਾਮ ਮੇਂ ਹਮਾਰੇ 6 ਸਟੂਡੈਂਟ ਕਲਾਸਰੂਮ ਸਟੂਡੈਂਟਸ ਥੇ ਜੋ ਟੌਪ 100 ਮੇਂ ਰਹੇ ਔਰ 2 ਹਮਾਰੇ DLP ਸਟੂਡੈਂਟਸ ਥੇ ਤੋ ਟੋਟਲ 8 ਸਟੂਡੈਂਟਸ ਹਮਾਰੇ ਅੰਡਰ 100 ਰੈਂਕ ਅਚੀਵ ਕਰਕੇ ਗਏ ਹੈ। ਔਰ ਅਗਰ ਮੈਂ ਆਪਕੋ ਬਤਾ ਦੂੰ ਟੌਪ 500 ਮੇਂ ਤੋ ਟੌਪ 500 ਮੇਂ ਹਮਾਰੇ 53 ਸਟੂਡੈਂਟਸ ਰਹੇ ਹੈ ਆਕਾਸ਼ ਕੇ ਪੈਨ ਇੰਡੀਆ। ਐਂਡ ਇਸੀ ਕੇ ਸਾਥ ਸਾਥ ਅਗਰ ਮੈਂ ਹਮਾਰੇ ਨੌਰਥ ਜ਼ੋਨ ਜਿਸਮੇ ਕਿ ਹਮਾਰਾ ਪੰਜਾਬ, ਹਰਿਆਣਾ, ਚੰਡੀਗੜ੍ਹ, ਹਿਮਾਚਲ, JNK ਆਤਾ ਹੈ ਨੌਰਥ ਜ਼ੋਨ ਜਿਸਮੇ ਅਭੀ ਹਮ ਬੈਠੇ ਹੈ ਤੋ ਨੌਰਥ ਜ਼ੋਨ ਕਾ ਰਿਜ਼ਲਟ ਵੀ ਕਾਫੀ ਸ਼ਾਨਦਾਰ ਰਹਾ ਹੈ। ਅਗਰ ਜੈਸੇ ਮੈਂ ਆਪਕੋ ਬਤਾਇਆ ਕਿ ਟੋਟਲ 6 ਰੈਂਕ ਆਏ ਹਮਾਰੇ ਅੰਡਰ 100, ਉਸਮੇ ਸੇ 3 ਹਮਾਰੇ ਨੌਰਥ ਜ਼ੋਨ ਸੇ ਹੀ ਆਏ ਹੈ ਟੌਪ 100 ਰੈਂਕਸ। ਔਰ ਟੌਪ 500 ਮੇਂ ਹਮਾਰੇ ਜ਼ੋਨ ਮੇਂ ਸੇ 7 ਸਟੂਡੈਂਟਸ ਰਹੇ ਹੈ, ਟੌਪ 1000 ਮੇਂ ਹਮਾਰੇ 11 ਸਟੂਡੈਂਟਸ ਰਹੇ ਹੈ ਔਰ ਟੋਟਲ ਹਮਾਰੇ 342 ਸਟੂਡੈਂਟਸ ਇਸ ਜ਼ੋਨ ਸੇ ਕੁਆਲੀਫਾਈਡ ਹੋਏ। ਇਸੀ ਕੇ ਅੰਦਰ ਮੈਂ ਥੋੜ੍ਹਾ ਸਾ ਆਪਕੋ ਪੰਜਾਬ ਕਾ ਵੀ ਓਵਰਵਿਊ ਦੇਣਾ ਚਾਹੂੰਗਾ। ਪੰਜਾਬ ਬ੍ਰਾਂਚਿਸ ਮੇਂ ਹਮਾਰਾ ਅੰਡਰ 100 ਇੱਕ ਸਟੂਡੈਂਟ ਰਹਾ ਹੈ ਜੋ ਕਿ ਹਮਾਰੀ ਜਲੰਧਰ ਬ੍ਰਾਂਚ ਸੇ ਹੀ ਰਹਾ ਹੈ ਔਰ ਟੌਪ 500 ਮੇਂ ਹਮਾਰੇ 2 ਸਟੂਡੈਂਟਸ, 1000 ਮੇਂ 3 ਰਹੇ ਹੈ ਔਰ ਟੋਟਲ 96 ਬੱਚੇ ਕੁਆਲੀਫਾਈਡ। ਅਬ ਜਲੰਧਰ ਬ੍ਰਾਂਚ ਕੀ ਬਾਤ ਕਰ ਲੇ ਤੋ ਹਮਾਰੇ ਪੰਜਾਬ ਕਾ ਜੋ ਬੈਸਟ ਰਿਜ਼ਲਟ ਹੈ, ਜੋ ਪੰਜਾਬ ਕਾ ਟੌਪਰ ਹੈ ਹਮਾਰਾ ਤੋ ਵੋ ਰਚਿਤ ਅਗਰਵਾਲ ਹਮਾਰੀ ਬ੍ਰਾਂਚ ਸੇ ਰਹਾ ਹੈ। ਅੰਡਰ 100 ਜੈਸੇ ਮੈਂ ਆਪਕੋ ਬਤਾਇਆ ਕਿ ਮੇਜਰ ਅਚੀਵਮੈਂਟ ਮਾਨੀ ਜਾਤੀ ਹੈ ਇਸ ਫੀਲਡ ਮੇਂ ਤੋ 98 ਰੈਂਕ ਰਹਾ ਹੈ ਹਮਾਰੇ ਯਹਾਂ ਬੱਚੇ ਕਾ ਔਰ ਟੌਪ
अगर 10,000 की बात करूँ तो हमारे यहाँ पे 9 स्टूडेंट्स रहे हैं एंड हमारे 31 स्टूडेंट्स क्वालिफाइड हुए हैं. तो काफ़ी शानदार रिजल्ट रहा हमारी ब्रांच का एंड मैं रियली कॉन्ग्रेचुलेट करना चाहूँगा सभी बच्चों को, है ना, जिन्होंने एक एक्स्ट्रा एफर्ट लगाया, एक ट्रिमेंडस रिजल्ट ब्रांच को ला के दिया है एंड प्लस हमारे टीचर्स जो कि दिन रात बच्चों के लिए डेडिकेटेड रहे हैं इस कोर्स के दौरान. बाकी उम्मीद है कि नेक्स्ट ईयर भी हम लोग बहुत शानदार रिजल्ट जो है वो आपको डेफिनेटली देंगे. गुड आफ्टरनून एवरीवन, मेरा नाम रचित अग्रवाल है एंड मैं आकाश का एक स्टूडेंट हूँ. मैं जलंधर ब्रांच में पढ़ता हूँ और मेरा जी एडवांस एग्ज़ाम में AIR 98 है. मैं काफ़ी खुश हूँ इस बारे में एंड मैं आकाश को बहुत थैंक यू देना चाहूँगा, बहुत ग्रेटफुल हूँ मैं कि मुझे आकाश ने इतने अच्छे टीचर्स प्रोवाइड किए, इतना अच्छा मटीरियल प्रोवाइड किया, क्योंकि बिना उस मटेरियल बिना उस टीचर्स के आई डोंट थिंक मेरा कभी इसके पास भी रैंक आ पाता. मैं अपने फैमिली को भी बहुत कॉन्ग्रेचुलेट करना चाहूँगा और उनको थैंक यू बोलना चाहूँगा कि उन्होंने मुझे इतना सपोर्ट दिया. मेरे मैं जॉइंट फैमिली में रहता हूँ और थोड़ा डिफिकल्ट होता है उसमें मतलब डेडिकेशन से पढ़ना, बट सब ने अपना बेस्ट एफर्ट्स किया ताकि मुझे एक अच्छा एनवायरनमेंट मिले पढ़ाई करने के लिए. थैंक यू ऑल. एंड आकाश के टीचर्स ने मुझे जब भी मैं डाउन फील कर रहा था, जब भी मेरा मन नहीं कर रहा था पढ़ने का, जब भी मैं डिमोटिवेटेड था, तब मुझे सपोर्ट किया, हर टाइम अवेलेबल रहते थे वो. ये काफ़ी बड़ी बात है मेरे लिए कि कोई अपना टाइम इतना मुझे निकाल के दे रहा है एंड एफर्ट कर रहा है मेरे पे, ये काफ़ी बड़ी बात है मेरे लिए. हेलो, मेरा नाम युवराज सिंह है और मैं आकाश इंस्टीट्यूट का एक स्टूडेंट हूँ. मैं करेंटली आकाश जलंधर में पढ़ रहा था और यहाँ पर मैंने 3 ईयर्स के लिए एनरोल किया था. मेरी रैंक JEE एडवांस में 3555 आई है एंड मैं काफ़ी खुश हूँ. मैं अपने टीचर्स को थैंक यू बोलना चाहूँगा और साथ में मैं अपने पेरेंट्स को थैंक यू बोलना चाहूँगा. मेरे पेरेंट्स ने काफ़ी मेरे को मोटिवेट किया है, जब भी मैं डाउन फील कर रहा था, जब भी मैं मेरे से टेस्ट में नंबर अगर कम आ जाते थे कई बार, तो वो मेरे सपोर्ट में हमेशा खड़े रहते थे. वो हमेशा ऐसे थे कि पुश करो, जितना तुमसे हो सकता है उतना करो, हम किसी बात का प्रेशर नहीं लेना है. और टीचर्स यहाँ पे आपको हमेशा गाइड करने के लिए तैयार रहते हैं. आप किसी भी टाइम अपने टीचर्स के साथ कांटेक्ट कर सकते हैं. यहाँ पे आपके टीचर्स के साथ आपका एक बॉन्ड स्ट्रांग बन जाता है, वो आपको फिर एक आप स्ट्रेंथ, फिर वो एक आपकी स्ट्रेंथ बन जाते हैं और वो आपको पुश करते हैं आगे कि आगे बढ़ो आगे बढ़ो. और आकाश जो आपके टेस्ट प्रोवाइड करता है और इनके जो टेस्ट होते हैं वो काफ़ी आपको हेल्प करते हैं JEE एडवांस की तरफ बढ़ने के लिए, आपको वो पुश करते हैं और ये आपको काफ़ी ज़्यादा अलग अलग तरह के नए तरह के क्वेश्चन प्रोवाइड किए जाते हैं और जो मटेरियल्स भी होते हैं वो सफिशिएंट होते हैं. मैंने कोई खास करके अलग से मटेरियल सॉल्व नहीं किया, जो आकाश ने दिया वही मैंने सॉल्व किया और उसमें काफ़ी सारी चीज़ें आपकी कवर हो जाती हैं और आपको बस ब्लाइंडली अपने टीचर्स पे फेथ रखना चाहिए और वो जो कहते हैं वो फॉलो करना चाहिए. इन 2 सालों में आपका कई बार मन करता होता है कि मैं ये भी सॉल्व कर लूँ, मैं वो वाली बुक भी सॉल्व कर लूँ, लेकिन आपको अपने टीचर्स की बात पे अगर आप फोकस रहेंगे तो, क्योंकि वो एक्सपीरियंस होते हैं, उनको आइडिया होता है कि किस पाथ से आप चलेंगे तो चीज़ें सही सही हो जाएंगी. तो अगर आप अपने टीचर्स पे बिलीव करेंगे तो आपकी चीज़ें सही हो जाती हैं. हेलो एवरीवन, मेरा नाम दक्ष गुप्ता है और मैंने JEE एडवांस 2024 में 3888 रैंक स्कोर किया. मैं 2020 में मैंने आकाश ज्वाइन किया जब मैं 9th क्लास में था और यहाँ पर 4 साल भी काफ़ी अच्छी जर्नी रही है. मैं अपने रैंक के लिए अपने पेरेंट्स को, अपनी सिस्टर को और आकाश को इनके लिए काफ़ी ग्रेटफुल हूँ क्योंकि इन्होंने थ्रू आउट जर्नी मेरी काफ़ी हेल्प की है. सबसे पहले आकाश में जो टीचर्स हैं वो काफ़ी हेल्पफुल हैं.
आकाश का जो स्टडी मटेरियल है वो काफ़ी बढ़िया है, प्लस आकाश की जो टेस्ट सीरीज़ है वो काफ़ी बढ़िया, काफ़ी अच्छे से डिज़ाइन की हुई है। प्लस जो अभी मेरे कभी टेस्ट में ख़राब मार्क्स आ रहे हैं या मैं अच्छा परफॉर्म भी कर रहा हूँ तो मेरे पास टीचर्स हैं जिनसे मैं कभी भी बात कर सकता हूँ, कैसे इम्प्रूव करना है, कहाँ पर मैं लैक कर रहा हूँ वो मुझे बार बार पे बताते थे। अब मेरे पेरेंट्स, वो अगर मैं कभी भी डाउन होता हूँ तो अपने पेरेंट्स से बात कर सकता हूँ और वो हमेशा काफ़ी सपोर्टिव रहे हैं। मेरी सिस्टर जो अब इस साल ग्रेजुएशन कर रही है, वो उसने भी इंजीनियरिंग की है और वो हर वक्त गाइड करती थी कि कहाँ पे मैं गलती कर रहा हूँ और कहाँ पे मैं बेटर कर सकता हूँ, तो उसे भी, उसके लिए भी मैं काफ़ी ग्रेटफुल हूँ। जालंधर के श्री दुर्गा मंदिर सत्संग सभा में माँ दुर्गा की प्रतिमा की स्थापना के उपलक्ष्य में माता की चौकी का भव्य आयोजन किया गया। इस अवसर पर आम आदमी पार्टी की नेत्री राजविंदर कौर थियाड़ा मुख्य अतिथि के रूप में उपस्थित रहीं, तो वही मंदिर सभा द्वारा उन्हें माता की चुनरी देकर सम्मानित भी किया गया। इस दौरान कार्यक्रम में दीपक सरगम एंड पार्टी ने माँ भगवती की महिमा का गुणगान कर उपस्थित भक्तों को झूमने पर विवश कर दिया। इस मौके पर समिति के सदस्य अशोक उमर, जगदीप सिंह, तिलक राज शर्मा, अशोक दत्ता, राजविंदर आनंद, दिलजीत सिंह और बीके शर्मा सहित अन्य भक्तजन भी उपस्थित रहे। वे मंदिर सभा ने इस सफल आयोजन के लिए सभी भक्तों का धन्यवाद किया और भविष्य में भी ऐसे आयोजन करते रहने का संकल्प लिया। जालंधर से हलचल के लिए कैमरामैन रजनीश शर्मा की रिपोर्ट। Jeevan ki hawa ki tarah lagti hai,
सिद्ध शक्तिपीठ श्री देवी तालाब मंदिर के पावन दरबार में साप्ताहिक भजन संध्या का आयोजन किया गया, जिसमें भजन गायक रवि कक्कड़ एंड पार्टी ने गणेश वंदना को गाकर इस भजन संध्या की शुरुआत की, जिसके बाद भजन गायक ने मां की सुंदर भेंटों का गुणगान कर उपस्थित भक्तों को झूमने पर विवश कर दिया। इस मौके पर श्री देवी तालाब मंदिर प्रबंधक कमेटी के कोषाध्यक्ष पविंदर बहल, अवतार गवी फाउंडर मेंबर सुदर्शन ज्योति, साधुराम कालिया, सेवादार मास्टर हरिचंद, शिव सहगल, कपिल सहगल ने गायक रवि कक्कड़ एंड पार्टी को स्मृति चिन्ह देकर सम्मानित किया। जालंधर से हलचल के लिए कैमरामैन सुदेश भगत की रिपोर्ट। रंग ना भूला चढ़िया मां वैष्णो बोल सच्चे दरबार की आपने बोला मां वैष्णो जिसने मां का दामन थाम लिया उसको पीछे मुड़ के देखने की जरूरत नहीं आई मां के दरबार में आके हाजिर है। ओ सती न लड़ पड़िया आवेशनो रंग ना बन चढ़िया आवेशनो सती न लड़ पड़िया आवेशनो नाम बन चढ़िया आवेशनो सती न लड़ पड़िया आवेशनो।
प्रसिद्ध शक्तिपीठ श्री देवी तला मंदिर के पावन प्रांगण में स्थित ट्रस्ट महाकाली मंदिर में साप्ताहिक भजन संध्या का आयोजन किया गया, जिसमें गायक राजन एंड पार्टी हुशियारपुर वालों ने गणेश वंदना को गाकर इस भजन संध्या की शुरुआत की। इस मौके पर मंदिर कमेटी के सदस्य योगेश्वर शर्मा, अशोक सोबती, नरेंद्र सहजपाल, चंदन मोहन ढिंगरा ने गायक राजन एंड पार्टी हुशियारपुर वालों को माँ की चुनरी देकर सम्मानित किया। इस अवसर पर अशोक शीतल, संजीव साहनी, सोहन लाल, किरण कुमार, राजेंद्र मदान, यशपाल, गोवर्धन गोंधी, नरेंद्र शर्मा सहित असंख्य भक्तजन मौजूद रहे। जालंधर से हलचल के लिए कैमरामैन सुदेश भगत की रिपोर्ट। ਬੜੀ ਬੜੀ ਤਾੜੀ ਵਜਾ ਕੇ ਮਾਂ ਨੂੰ ਮਨਾਉਂਦੇ ਹੋਏ, ਮਾਂ ਦੇ ਚੰਦਾ ਦੀ ਹਾਜ਼ਰੀ ਪਾਉਂਦੇ ਹੋਏ ਕੀ ਕਹਿਣਾ ਹੈ? ਅਸੀਂ ਆਈਏ ਦੱਸਾਂਗੇ ਨਿਭਾ ਕੇ ਆਹ
सतीश कुमार चोपड़ा का आकस्मिक निधन हो गया। उनका अंतिम संस्कार जालंधर के मॉडल टाउन स्थित शमशान घाट में किया गया। उन्हें मुखाग्नि उनके बड़ी बेटी आशीष चोपड़ा ने दी। इस मौके पर पूर्व विधायक मनोरंजन कालिया, अमरजीत सिंह अमरी, गीता मंदिर मॉडल टाउन के अध्यक्ष विजय कुल्लर, डीपी मल्ही, राजन चोपड़ा, अनिल कालिया, सुनील महेंद्रू, नितिन महेंद्रू, विनोद गुलाटी सहित पारिवारिक सदस्यों में बेटा आशीष चोपड़ा, रजत चोपड़ा सहित शहर के राजनीतिक, धार्मिक और सामाजिक वर्ग से जुड़े लोगों ने स्वर्गीय सतीश कुमार चोपड़ा को नम आंखों से अंतिम विदाई दी। और अब अंत में हलचल की गतिविधियों पर एक नजर फिर से। जालंधर कमिश्नरेट पुलिस ने आतंकवादी लखबीर सिंह लंडा के 3 सहयोगियों को किया गिरफ्तार। कुल 35 आपराधिक मामलों में है संलिप्त। जंडियाला गुरु थाना के अधीन आती पुलिस चौकी गहरी मंडी की पुलिस ने 2 आरोपियों को किया गिरफ्तार। 1 देसी पिस्तौल व मैगजीन की बरामद। अमृतसर पुलिस ने एडवोकेट विनीत महाजन को अदालत में किया पेश। अदालत ने 2 दिन के जुडिशियल रिमांड पर भेजा। इसके साथ ही अब तक की गतिविधियां समाप्त होती हैं और ताजा जानकारी के लिए देखते रहिए हलचल।